हेलो टू ऑल ऑफ यू, वेलकम बैक टू आवर चैनल वी आर नॉलेज। सबसे पहले जरूरी काम की है जी, फॉलो कर लो सानू इंस्टाग्राम पे वी आर नॉलेज, सब्सक्राइब कर लो साडा यूट्यूब चैनल वी आर नॉलेज। व्हाट्सएप नंबर हैगा 9872594011। चलो आज का मुद्दा क्या है? आज का मुद्दा बहुत ज्यादा बड़ा नहीं है। क्या है? ईटी दी इंट्रोडक्शन। आप पहले भी किया हुआ है डेमो वीडियो और इंट्रोडक्शन वीडियो, अज दोबारा कर रहे हैं तो जो कुछ चीजें जो रह भी गई सी पहले वाली चीजें आप अज थोड़े ब्रीफली कर लेंगे, ठीक है? जिन्होंने नहीं समझ आई वो वीडियो तो वो आ देख लें, जिन्होंने ये समझ आ रही है तो बस वेल एंड गुड, हम क्लासेस ज्वाइन कर, ठीक है? अच्छा, नॉर्मली चार चीजों बारे तो पता ही है, पीटी हो या एल्स हो, है ना? चार मॉड्यूल्स होते हैं, स्पीकिंग, राइटिंग, रीडिंग एंड लिसनिंग, ये तो नॉर्मली सारा क्लियर है। अच्छा, डेमो वीडियो कल नहीं होंगी या डेमो की चीज है ना? हर एक बंदे होंगे यार, कोई पता लग जाए है की चीज, उन्होंने वास्ते है कि उन्होंने ए पता हो जाए भाई मोटा मोटा है कि पीटी वो क्लीयर हो गया जो फिर सीधा क्लासेस ज्वाइन कर, है ना? अगर किसी होर भी करता है उन्होंने एन हो गया यार मैं जाके पहले डेमो लावा, डेमो बंदा वो लेंदा जिन्होंने होंगे यार मैं अजे इधर भी घूमना उधर भी घूमना है। घूमने की बजाय अगर मेरे कोई बच्चा पढ़ना होंगे तो प्लीज वह जा भी जो पढ़ना चाहता वो मैं क्लीयर करा एग्जाम, ना कि गेड़े खावा। गेड़े खाने वाला तो कोई आवे ना ना फोन करे, सिर्फ जिन्हें पढ़ना वही कंटेक्ट करे, क्योंकि मैं पढ़ाने से इंटरेस्टेड हाँ तो मेरे को जी वो भी की पढ़ने वाले ही हो। वही बच्चे जिन्हें लगता है यार मैं कुछ कर सकता या मेरी थोड़ा चाह है, बस वो चाह के फिर चाह तो बना ही लेवे। चलो अज का मुद्दा है पीटी की इंट्रोडक्शन, स्पीकिंग, राइटिंग, रीडिंग एंड लिसनिंग, चार चीजा ने उन्होंने की टच करना है अपना तो चेक करा, है ना? मेरे की होंगे स्पीकिंग, राइटिंग, रीडिंग एंड लिसनिंग। चलो स्टार्ट करते हैं। उस तो पहला छोटा जा काम, जिन्होंने अपना चैनल सब्सक्राइब नहीं किया सब्सक्राइब कर लो, ये पहले ही बहुत वीडियोस पा चुके हैं आप, जिन्होंने वधिया लगती है वीडियोस लाइक एंड कमेंट या शेयर करते रहो। जिन्हें पीटी की पहला डेमो वीडियो पाई हुई है, जिन्होंने इतना समझ आती है डेमो वीडियो, या तो जी देख रहे हो ये ठीक है, नहीं तो आ वाली देख लो, तो क्लासेस ज्वाइन कर सकते हो ये वीडियोस देखने तो बाद। तो अगर तुम वीडियोज राही तुम समझ आ रहा है तो क्लासेस ज्वाइन करके तुम आपके डिजायर स्कोर है जी वो कंप्लीट कर सकते हो, नॉच कर सकते हो, अचीव कर सकते हो, ठीक है? तो जिन्हें लगता है तो कि ज्वाइन कर, जिन्ना जल्दी होने वाली उन्होंने भी। हाँ, मेरे को पढ़ने वाले बच्चे हो ज्यादा वाइए जी, टेंसिस हो या कोई पीटी की वकैब या कुछ होर जो भी चीज सीखना चाहते हो, काफी तरह की वीडियोज आप अपलोड कर चुके हैं, बस तुम पढ़ने वाले बनो, मटीरियल बहुत अपने को, ठीक है जी? सब्सक्राइब ना करो, सब्सक्राइब करना ना भूलो। चलो आज के मुद्दे के और पीटी इंट्रोडक्शन, सब तो पहला आता अपने को स्पीकिंग, वो वाल चलते हैं। फर्स्ट है सब तो इंपॉर्टेंट चीज स्पीकिंग। पीटी की स्पीकिंग के पहला अपने को पांच चीजा ने अगर स्पीकिंग से, फर्स्ट हैगी है रीड अलाउड, वो चेक करा, फिर है रिपीट सेंटेंसिस, नेक्स्ट है डिस्क्राइब इमेज, फिर रीड लेक्चर, फिर आंसर शॉर्ट क्वेश्चन, ये पांच चीजा ने जिन्होंने आप ब्रीफली चेक करते हैं भी होंगे की है, ठीक है जी? सब तो पहले अगे बढ़ते हैं आप रीड अलाउड, ये चेक करिए होंगे की। फर्स्ट आ गया अपने को रीड अलाउड। रीड अलाउड के विच की है कि आपको छोटा जा इंग्लिश के विच की पैरा लिखा मिलेगा छोटा जा, जिसे जी तकरीबन तीन तो चार लाइना होनगियां, उसके विच की करना उन्होंने देख के अपने को फर्स्ट अपने को की है एक तो पैरा मिलेगा उन्होंने जो देखने के नाल अपने को पहला 40-25 40 सेकंड ला लो, चलो 40 सेकंड्स ने जिन्होंने आप एक बार रीड कर सकते हैं नॉर्मली आपस के ना, कि आप बोल लिए देख लिए चेक कर लिए ऑफ चेक करके नहीं गए ना, समझ लो ये प्रिपेयर वास्ते आपको की समय मिले, फिर प्रिपेयर वास्ते मिल गया आपको 40 सेकंड्स, ठीक है? प्रिपेयर वास्ते मिल गए 40 सेकंड्स। आफ्टर दैट जो रिकॉर्डिंग स्टार्ट होगी, जो रिकॉर्डिंग जो कंप्यूटर के उत्ते या स्क्रीन के उत्ते की ले गया रिकॉर्डिंग स्टार्ट, है ना? रिकॉर्डिंग स्टार्ट दे वेले अपने को फिर होंगे 40 सेकंड्स, 40 सेकंड्स के विच आपां ये सारे पैरे नूं बोल के दिखाउणा है, नॉर्मल जी सौखा जिहा कम है। पहला 40 सेकंड्स या 35 सेकंड्स होंगे आपां नूं कि इहनूं प्रिपेयर कर लिए, देख लिए भी औखे अक्षर है गया, इहनूं की बोलना है किवें बोलूंगा, आपां सारा तैयारी कर लिए। तैयारी करने तो बाद फिर रिकॉर्डिंग स्टार्ट होगी, स्टार्ट होगी जो लिखा आज रिकॉर्डिंग स्टार्ट, है ना? जो तो उस तो बाद अपने को फिर की है 40 सेकंड्स होंगे, तो आप 40 सेकंड्स के बीच इन सारे कंप्लीट करना है, भी जिमें भी इनू बोल के दिखाना होगा आप, इन्ना काम है। जिमें कि आप बोल के भी देख लें इनू सारे पैरे एक बारी,
A smoking ban is a public policy that includes criminal laws and health regulations that prohibit smoking in certain public places and workspaces. There are varying definitions of smoking employed in this legislation. The strictest definitions define smoking as being inhalation of any tobacco substance, while the loosest define smoking as possessing any lit tobacco product. जो भी ये इंग्लिश लिखा उन्होंने अपन बस इंग्लिश च रीड अलाउड करके बोल देना। रीड का मतलब होंगे पढ़ना, अलाउड का मतलब की होंगे उच्ची, बस उच्ची पढ़ के दिखा देना उन्होंने, यही की है रीड अलाउड हो गया। ये अपन पैरे मिलने 7 तो 8, ये भी नोट कर लेंगे नाल। अपन ये किन्ने आवे एग्जाम 7 तो 8 आवे क्वेश्चन ए वाले, तो अपन बोल के दिखाना होगा, बस बड़ा औखा काम नहीं है। अच्छा अपना प्रिपेयर किमें कराने अपन की है, जिम्मे हम इतने अक्कर से औखे थोड़े मोटे, कई बार बच्चा ना इतने वर्क स्पेसिस वर्क प्लेसिस बोल देता है, क्योंकि वो जाने वास्ते उन्होंने किया प्लेसिस, अगली बार स्पेसिस करता, ये चीज दस सकते हैं आप। या लैजिसलेशन बोलना, लैजिसलेशन, जिन्ना बच्चों को लगता है यार मैं पंजाबी ज्यादा रुझा ना, मैंने इंग्लिश नहीं पता लग रही, तो मेरे को छोटी ट्रिक हैगी, अगर कोई देख रहा होर बच्चा है ना, या वो समझ सकता है इस तरीके भी कर सकता। जिमें लैजिसलेशन वर्ड है, मैं कई बच्चों ए लिखा देता लेजिसलेशन, उही अक्षर जिहड़े इंग्लिश च सीगे हुण आपां प्रोनंसिएशन उहदी किवें लिख ली पंजाबी दे विच, तां जो कि पढ़ना सौखा हो जाए। होर कोई जिवें हैगा वर्ड अपने कोल स्ट्रिक्टेस्ट, नहीं लिखिया जांदा, बोलना नहीं आ रहा आपां नूं की लिखिया है ना, प्रोनंसिएशन हैगी अपने कोल, मैं नोट करवा दिंदा बच्चिआं नूं, तां जो पंजाबी तां हर एक नूं आउंदी हुंदी है ना, क्योंकि पंजाब च रह रहे आपां नूं, जिन्हां नूं पंजाबी आउंदी है तो इस तरीके नाल उहनूं अक्षरां नूं नोट करवा सकदे आ ते बोल सकदे आ हौली हौली। की जे तकरीबन जे किसी कुछ भी नहीं आता है ना, वो 3 महीने तो प्रिपेयर हो जाएगा, कि अक्षरों बारे पता लगन लग जाएगा, हौली हौली सीखता है, पढ़ता है, बोलता है ना, सुनने लग जाता है, तो हौली हौली पता लग जाता है, तो जिम्मे हर एक अक्षर लिखावे पढ़ा पता लग जाएंगे। हम स्ट्रिक टेस्ट लिखना हो तो आप भी लिख देने स्ट्रिक टेस्ट, ठीक है, ये भी लिख लिया स्ट्रिक्ट टेस्ट डेफिनेशन, जो भी औखे अक्षर हो गए आप इस तरीके लिख सकते हैं। अच्छा ये नाल एक होर चीज़, प्लेलिस्ट जाओ अपने चैनल दे विच, या रीड अलाउड व्यू फुल प्लेलिस्ट कर लो, इस फर्स्ट ही है, फर्स्ट में अगर प्ले करोगे तो सही इस लिखा होगा विद वॉइस आंसर एंड प्रोनंसिएशन इन पंजाबी रिटन। ये चीज मैं दस रहा सी, मैं एक वीडियो करके भी दिखाया भी, अगर जिम्मे अपने को 40 सैकंड है इन्हों नोट कर लो, चेक कर लो कि बोलना है ना, जो 40 सैकंड हो जाते हैं फिर कोई बोलना हो आवाज आ गई है ना, साउंड आ गई, जिम्मे कि बोल के भी दिखाया जाऊगा एक बार। The moon is the natural permanent orbiting body of our planet. There are many other planets in our solar system that have their own orbiting bodies. The moon is the लाइक इस तरीके नाल की है, आडियो भी दिती हुई है मैं, ते नाल नीचे परमानेंट किवें बोलना है पंजाबी च लिखे, ऑर्बिटिंग हो गया, एग्जिस्ट हो गया, सरफेस, हर तरह के अक्षर औखे अक्षर जिहड़े वो पंजाबी दे विच लिख के दसते है ना, तुहानूं पढ़ना सौखा हो जाऊगा। तो जिन्हां नूं लगता मैं पीटी स्टार्ट करना चाहुंदा, हाँ औखी नहीं हैगी, कई बच्चे ऐ आ जाते भी जमा सौखी है, नहीं जमा सौखी भी नहीं कह सकते आप, थोड़ा जहा पढ़ना पौगा, थोड़ा साथ, बाकी महाराज की मेहर होगी तो काम सारे हो जाएंगे, बस तुम थोड़ा साथ देना है ना, वर्क हार्ड करा तो सारा कुछ हो जाऊगा। जिम्मे मैं मटीरियल तैयार कराया हुआ आपके हिसाब न, कि बच्चा कोई भी आए, कई बार है ना कोई जमा ही देसी आता कोई, तो उन्होंने वास्ते भी आप तैयार किया हुआ, सैमलटेनियस किवें बोलना है, सोशल इंप्रूवमेंट पंजाबी भी तैयार किए हैं ना, तुम अगर साथ दोगे तो आप क्लीयर आउट कर सकते चंकी तरह, ठीक है जी। मेरे को तो मटीरियल तैयार है आपके वालों, तो मैं बेस्ट करके रखा हुआ है कि कोई भी आए किसी भी तरीके का, तो वीडियोज मैं तैयार रखा उस तरीके है ना। चलो देखिए हर एक चीज होगी क्लियर, रीड अलाउड, चलो वादिया हो गया था अपना। नेक्स्ट देखिए की आता स्पीकिंग का सैकेंड चीज की है, नेक्स्ट आता है स्पीकिंग के रिपीट सेंटेंसिस। रिपीट सेंटेंसिस की ने, एक ना इंग्लिश दे विच आपां नूं कंप्यूटर राही एक लाइन सुनाई जाऊगी, वन लाइन आपां नूं की सुनाई जाऊगी, आपां सुनांगे लिसन करांगे, वो सुनने तो बाद आपां नूं सिर्फ 3 सैकेंड्स होणगे गिनती दे, उंगलां ते गिन भी सकदे हो, जदों वो रिकॉर्डिंग खत्म होई 3 सैकेंड्स प्रिपेयर हो के आपां जिहड़ा रिकॉर्डर स्टार्ट हो जाऊगा है ना, रिकॉर्डिंग स्टार्ट हो जाऊगी, तो आपां नूं बोल के दिखाउणा होगा। सेकेंड्स जो कंप्लीट हो गए तो नाल दी नाल की हो जाएगी रिकॉर्डिंग स्टार्ट।
ਹੁਣ ਸੈਂਟੈਂਸਿਸ ਕਿਸ ਤਰੀਕੇ ਦੇ ਆਉਣਗੇ ਆਪਾਂ ਉਹ ਵੀ ਚੈੱਕ ਕਰ ਲੈਂਦੇ ਹਾਂ ਹਨਾ। ਪਰ ਯਾਦ ਰੱਖੋ ਕੀ ਹੈ, ਇੱਕ ਕੰਪਿਊਟਰ ਲਾਈਨ ਬੋਲੂਗਾ ਸਾਹਮਣੇ ਹਨਾ, ਕੰਪਿਊਟਰ ਤੇ ਇੱਕ ਲਾਈਨ ਬੋਲੀ ਤਕਰੀਬਨ ਉਹ ਹੋ ਸਕਦੇ ਆ ਵੀ ਤਕਰੀਬਨ ਆਪਾਂ ਸਮਝ ਲਓ ਕਿ 10 ਤੋਂ ਲੈ ਕੇ ਕੋਈ 12 ਅੱਖਰ ਤੱਕ ਹੋਵੇ ਮੈਕਸੀਮਮ ਅੱਖਰ ਵਰਡਸ ਹੋਣਗੇ ਇੰਗਲਿਸ਼ ਦੇ। ਜ਼ਿਆਦਾਤਰ ਕਈ ਵਾਰੀ ਤਾਂ ਐਂ ਹੁੰਦਾ ਵੀ 7-8 ਅੱਖਰ ਹੀ ਆ ਜਾਂਦੇ ਆ, ਕੁਛ ਨਹੀਂ ਕਹਿ ਸਕਦੇ ਕਿਸਮਤ, ਤਾਂ 7 ਆ ਜਾਣ, 8 ਆ ਜਾਣ, 9 ਆ ਜਾਣ, ਕੁਛ ਨਹੀਂ ਕਹਿੰਦੇ। ਤਕਰੀਬਨ ਜ਼ਿਆਦਾਤਰ ਕੀ ਹੁੰਦਾ 12 ਵਰਡਸ ਤੱਕ ਆਉਂਦੀ ਹੈ, ਆਪਾਂ ਉਹ ਸੁਣ ਕੇ ਆਪਾਂ ਕੀ ਕਰਨਾ ਰਿਪੀਟ ਕਰ ਦੇਣਾ ਉਹੀ ਸਾਰੀ ਟੇਪ। ਅਗਰ ਤਾਂ ਉਹ ਫਿਰ ਸਟਾਰਟਿੰਗ ਵਿੱਚ ਕੀ ਹੁੰਦਾ ਸੁਣਦਾ ਹੀ ਨਹੀਂ ਆਪਾਂ ਨੂੰ ਕਈ ਵਾਰੀ, ਕਿਉਂਕਿ ਆਪਾਂ ਸਟਾਰਟਿੰਗ ਇੰਗਲਿਸ਼ ਸੁਣੀ ਨਹੀਂ ਹੁੰਦੀ ਇੱਕ ਵਾਰੀ ਹੈ ਨਾ, ਜਦੋਂ ਸਟਾਰਟ ਕਰਦੇ ਹਾਂ ਡਰ ਲੱਗਦਾ ਯਾਰ ਸਮਝ ਹੀ ਨਹੀਂ ਆ ਰਿਹਾ ਕੀ ਕਰੀ ਜਾਂਦੇ ਹਾਂ। ਇੱਕ ਵਾਰੀ ਜਿੰਨਾ ਵੀ ਸਮਝ ਆਇਆ ਤੁਹਾਨੂੰ ਤੁਸੀਂ ਇੱਕ ਦੋ ਅੱਖਰ ਹੀ ਬੋਲ ਲਓ, ਕੋਈ ਇਸ਼ੂ ਨਹੀਂ ਗਾ, ਕਿਉਂਕਿ ਇੱਕ ਦੋ ਅੱਖਰ ਬੋਲਾਂਗੇ ਕੌਨਫੀਡੈਂਸ ਖੁੱਲ ਜਾਊਗਾ, ਤਾਂ ਨੋਰਮਲੀ ਆਪਾਂ ਨੂੰ ਦੋ ਤਿੰਨ ਅੱਖਰ ਸੁਣਨ ਲੱਗ ਜਾਣਗੇ, ਫਿਰ 4 ਸੁਣਨਗੇ, ਹੌਲੀ ਹੌਲੀ ਵੱਧਦੇ ਜਾਣਗੇ, ਘਬਰਾਉਣ ਦੀ ਲੋੜ ਨਹੀਂ। ਹਰ ਇੱਕ ਚੀਜ਼ ਨੂੰ ਸਟਾਰਟਿੰਗ 'ਚ ਆਪਾਂ ਨੂੰ ਡਿਫੀਕਲਟ ਲੱਗਦੀ ਹੁੰਦੀ ਹੈ, ਉਸ ਤੋਂ ਬਾਅਦ ਉਹ ਈਜ਼ੀ ਹੋ ਜਾਂਦੀ ਹੈ। ਤਾਂ ਇੱਕ ਵਾਰੀ ਜ਼ਰੂਰ ਉਹਨੂੰ ਕੀ ਹੈ ਮੱਥਾ ਮਾਰੋ ਹੈ ਨਾ ਇਹਦੇ ਹਰ ਇੱਕ ਚੀਜ਼ ਦੇ ਨਾਲ, ਹੌਲੀ ਹੌਲੀ ਆਪਾਂ ਸਿੱਖ ਜਾਂਗੇ ਸਾਰਾ ਕੁਝ। ਮੇਰੇ ਕੋਲ ਤਾਂ ਮੈਂ ਉਹਨਾਂ ਬੱਚਿਆਂ ਨੂੰ ਕਹਿੰਦਾ ਵੀ ਜੇ ਮੇਰੇ ਕੋਲ ਕੋਈ ਵੀਡੀਓ ਹੈਗੀ ਆ ਇਹਨੂੰ ਇੱਕ ਵਾਰੀ ਸੁਣੋ, ਦੋ ਵਾਰੀ ਸੁਣੋ, ਤਿੰਨ ਵਾਰੀ ਸੁਣੋ, ਆਪਣੇ ਆਪ ਸਮਝ ਆਉਣ ਲੱਗ ਜੂਗੀ। ਨਹੀਂ ਸਮਝ ਆਊਗੀ ਤਾਂ ਆਪਣੇ ਕੋਲ ਹੋਰ ਹੱਲ ਹੈਗੇ ਫਿਰ, ਪਰ ਇੱਕ ਵਾਰੀ ਤਾਂ ਆਪਾਂ ਨੂੰ ਕੀ ਮੱਥਾ ਮਾਰਨਾ ਹੀ ਪੈਣਾ। ਜੇ ਸਟਾਰਟਿੰਗ 'ਚ ਕਿਸੇ ਬੱਚੇ ਨੂੰ 12 ਵਰਡ ਸਮਝ ਆ ਰਹੇ ਨੇ ਤਾਂ ਉਹਦਾ ਬੇਸ ਬਹੁਤ ਵਧੀਆ ਤਿਆਰ ਹੈ, ਬੇਸ ਤਿਆਰ ਹੈ, ਫਿਰ ਉਹ ਕਲੀਅਰ ਕਰ ਸਕਦਾ ਜਲਦੀ। ਅਗਰ ਨਹੀਂ ਬੇਸ ਤਿਆਰ, ਆਪਾਂ ਤਿਆਰ ਕਰਾਂਗੇ ਹੌਲੀ ਹੌਲੀ, ਫਿਰ ਕਿਤੇ ਜਾ ਕੇ ਕੰਪਲੀਟ ਕਰ ਸਕਦੇ। ਇਹ ਨਹੀਂ ਕਹਿੰਦਾ ਕੋਈ ਕਹਿੰਦੇ ਵੀ ਮੈਂ ਮਹੀਨੇ 'ਚ ਹੀ ਕਰਨਾ, ਅਗਰ ਬੇਸ ਤਿਆਰ ਹੈ ਫਿਰ ਉਹ ਬੰਦਾ ਮਹੀਨੇ 'ਚ ਕਰ ਸਕਦਾ, ਨਹੀਂ ਤਾਂ ਥੋੜ੍ਹਾ ਜਿਹਾ ਸਮਾਂ ਵੱਧ ਲੱਗੂ। ਤੁਹਾਨੂੰ ਵੀ ਸਮਝਣਾ ਚਾਹੀਦਾ ਕਿ ਤੁਸੀਂ, ਆਪਾਂ ਪੰਜਾਬ 'ਚ ਰਹਿੰਦੇ ਹਾਂ ਤਾਂ ਆਪਾਂ ਪੰਜਾਬੀ ਜ਼ਿਆਦਾਤਰ ਬੋਲਦੇ ਰਹਿੰਦੇ ਹਾਂ ਨਾ, ਇੰਗਲਿਸ਼ ਨਾਲ ਇੰਨਾ ਮੱਥਾ ਨਹੀਂ ਮਾਰਦੇ। ਜੇ ਤੁਸੀਂ ਮੱਥਾ ਮਾਰਦੇ ਹੋ ਫਿਰ ਜਲਦੀ ਕਲੀਅਰ ਕਰ ਸਕਦੇ ਹੋ, ਨਹੀਂ ਤਾਂ ਐ ਨਹੀਂ ਮੈਨੂੰ ਮੈਸੇਜ ਕਰਕੇ ਕਹਿੰਦੇ ਮੈਂ ਤਾਂ ਮਹੀਨਾ ਹੀ ਲਾਉਣਾ ਜੀ, ਮੈਂ ਤਾਂ ਨਿਬੇੜ ਦੂੰ, ਨਿਬੜਦਾ ਨਹੀਂ ਐਵੇਂ ਕਹਿੰਦਾ ਹਨਾ, ਕਿਉਂਕਿ ਮੈਨੂੰ ਕੀ ਪਤਾ ਹੁਣ ਤੁਸੀਂ ਕਿਸ ਤੇ ਕਿੱਥੇ ਕੁ ਪਾਣੀ 'ਚ ਹੋ, ਕਿੰਨੇ ਕੁ ਦੇੜੇ ਹੋ ਹਨਾ, ਤਾਂ ਉਹ ਹੌਲੀ ਹੌਲੀ ਪਤਾ ਲੱਗਦਾ। ਤਾਂ ਮੈਨੂੰ ਜੇ ਪਤਾ ਹੋਵੇ ਵੀ ਬੰਦਾ ਵਧੀਆ ਹੈ ਤਾਂ ਜਲਦੀ ਕਰ ਲੂਗਾ ਤਾਂ ਵਧੀਆ, ਮੈਂ ਵੀ ਕਰਾ ਦੂੰਗਾ। ਪਰ ਪੰਗਾ ਕੀ ਨਹੀਂ ਹੁੰਦਾ, ਕਈ ਵਾਰੀ ਵਧੀਆ ਤਾਂ ਮੈਨੂੰ ਫਿਰ ਟਾਈਮ ਲਾਉਣਾ ਪੈਂਦਾ, ਤਾਂ ਬੱਚੇ ਨੂੰ ਆਉਂਦਾ ਜਾਣ ਕੇ ਟਾਈਮ ਲਵਾ ਰਹੇ ਨੇ, ਮੈਨੂੰ ਕੋਈ ਇਸ਼ੂ ਨਹੀਂ, ਮੈਂ ਤਾਂ ਮਹੀਨੇ 'ਚ ਵੀ ਕੰਪਲੀਟ ਕਰ ਸਕਦਾ, 10 ਦਿਨਾਂ ਦੇ ਵਿੱਚ ਵੀ। ਪੰਗਾ ਮੈਨੂੰ ਰਿਜ਼ਲਟ ਵੀ ਨਾਲ ਚਾਹੀਦਾ, ਮੈਨੂੰ ਇਹ ਬੰਦਾ ਬਾਹਰ ਵੀ ਜਾਣ ਜੋਗਾ ਹੋ ਜਾਏ ਹਨਾ, ਤਾਂ ਆਪਾਂ ਇਸ ਤਰੀਕੇ ਨਾਲ ਸੋਚ ਰਹੇ ਸੈਂਟੈਂਸਿਸ ਇਸ ਤਰੀਕੇ ਦੇ ਹੋ ਗਏ। ਹੁਣ ਇੱਕ ਸੁਣ ਕੇ ਦੇਖਦੇ ਹਾਂ, ਰਿਕਾਰਡਿੰਗ ਹੁਣ ਸ਼ੁਰੂ ਹੋਊਗੀ, ਤੁਸੀਂ ਸਾਰੇ ਸੁਣੋ ਤੇ ਟਰਾਈ ਕਰੋ ਕਿ ਫਿਰ ਬੋਲ ਕੇ ਦੇਖ ਸਕੋ ਮੈਂ ਜਿਵੇਂ ਕਿ ਹੁਣ ਸੁਣੋ। A computer virus destroyed all my files. ਨੀਚੇ ਰਿਕਾਰਡਿੰਗ ਸਟਾਰਟ ਹੋ ਗਈ, ਉਦੋਂ 3 ਸੈਕਿੰਡਸ ਬਾਅਦ ਇਸ 'ਚ ਬੋਲ ਦੇਣਾ ਆਪਾਂ। ਅੱਛਾ, ਜਿਹਨਾਂ ਨੂੰ ਸਮਝ ਆ ਗਿਆ ਉਹ ਤਾਂ ਬੋਲ ਸਕਦਾ ਵਧੀਆ, ਨਹੀਂ ਸਮਝ ਆਇਆ ਇੱਕ ਦੋ ਵਾਰੀ ਬੋਲ ਦਿਓ, ਜੇ ਕੰਪਿਊਟਰ ਵਾਇਰਸ ਸਮਝ ਆਇਆ ਤਾਂ ਉਹੀ ਬੋਲ ਦਿਓ ਕੰਪਿਊਟਰ ਵਾਇਰਸ, ਠੀਕ ਹੈ। ਜਿਹਨੂੰ ਨਹੀਂ ਸਮਝ ਆਇਆ ਮੈਂ ਦੁਬਾਰਾ ਅਪਲੀ ਕਰ ਦਿੰਦਾ। A computer virus destroyed all my files. A computer virus destroyed all my files. ਪਰ ਕੀ ਸੀਗਾ? A computer virus destroyed all my files. ਅੱਛਾ, ਜੇ ਨਹੀਂ ਸਮਝ ਆ ਰਿਹਾ 1, 2, 3 ਜਿੰਨੇ ਵੀ ਅੱਖਰ ਆ ਰਹੇ ਨੇ ਉਹੀ ਰਿਪੀਟ ਕਰ ਦਿਓ, ਬੋਲ ਦਿਓ ਹੌਲੀ ਹੌਲੀ। ਜਦੋਂ ਝਾਕਾ ਖੁੱਲ ਗਿਆ ਹੈ ਨਾ, ਕੌਨਫੀਡੈਂਸ ਆ ਗਿਆ ਬੋਲਣ ਦਾ, ਤੁਸੀਂ ਸਾਰਾ ਕੁਝ ਕਰ ਸਕਦੇ, ਘਬਰਾਉਣ ਦੀ ਚੱਕਰ ਹੀ ਨਹੀਂ ਗਾ। ਜੋ ਮਰਜ਼ੀ ਦੁਨੀਆ 'ਚ ਹੋਵੇ ਆਪਾਂ ਸਾਰਾ ਕੁਝ ਕਰ ਸਕਦੇ ਹਾਂ, ਬਸ ਹੌਸਲਾ ਰੱਖੋ ਤੇ ਬਸ ਲੱਗੇ ਰਹੋ, ਹਾਰਡ ਮਿਹਨਤ ਕਰਦੇ ਰਹੋ ਹਨਾ, ਬਣ ਜੂ ਗੱਲ ਆਪਣੀ। ਕੰਪਿਊਟਰ ਵਾਇਰਸ ਡਿਸਟਰੋਇਡ ਆਲ ਮਾਈ ਫਾਈਲਸ, ਇੰਨਾ ਕੰਮ ਹੈ। ਰਿਪੀਟ ਸੈਂਟੈਂਸ ਵਾਲਾ ਹੋ ਗਿਆ ਮੁੱਦਾ, ਸਮਝ ਗਏ ਆਪਾਂ। ਨਹੀਂ ਸਮਝ ਆਇਆ ਤਾਂ ਤੁਹਾਨੂੰ ਫਿਰ ਵੀਡੀਓ ਹੋਰ ਹੈਗੀ ਇੱਕ ਹਨਾ, ਪੀਟੀ ਸਪੀਕਿੰਗ ਦੀ ਇੱਕ ਆ ਵੀਡੀਓ ਪਈ ਹੈ, ਪੀਟੀ ਸਪੀਕਿੰਗ ਇੰਟਰੋਡਕਸ਼ਨ। ਸਿਰਫ ਇਹਦੇ ਵਿੱਚ ਕੀ ਹੈ, ਪੀਟੀ ਦੀ ਸਪੀਕਿੰਗ ਬਾਰੇ ਦੱਸਿਆ ਗਿਆ, ਤੁਸੀਂ ਇੱਥੇ ਦੇਖ ਸਕਦੇ ਹੋ ਚੀਜ਼ ਨੂੰ, ਇੱਥੋਂ ਦੇਖ ਕੇ ਦੁਬਾਰਾ ਸਮਝ ਲਓ, ਠੀਕ ਹੈ। ਚਲੋ ਵਾਪਸ ਚੱਲਦੇ ਹਾਂ ਆਪਾਂ, ਇਹ ਹੋ ਗਿਆ ਸਪੀਕਿੰਗ ਦਾ ਸੈਕਿੰਡ ਪਾਰਟ, ਹੁਣ ਚੱਲਦੇ ਹਾਂ ਥਰਡ। ਨੈਕਸਟ ਮੁੱਦੇ ਵਿੱਚ ਹੈ ਸਪੀਕਿੰਗ ਦਾ ਥਰਡ ਪਾਰਟ ਆ ਗਿਆ, ਡਿਸਕ੍ਰਾਈਬ ਇਮੇਜ। ਡਿਸਕ੍ਰਾਈਬ ਇਮੇਜ ਕੀ, ਇੱਕ ਫੋਟੋ ਦਿੱਤੀ ਜਾਊਗੀ, ਨੋਰਮਲ ਜੇ ਨਾ ਪੰਜਾਬੀ 'ਚ ਗੱਲ ਕਰੀਏ ਫੋਟੋ ਦਿੱਤੀ ਜਾਊਗੀ, ਜਿਹਦੇ 'ਚ ਆਪਾਂ ਨੂੰ ਪ੍ਰਪੇਅਰ ਕਰਨ ਵਾਸਤੇ ਸਮਾਂ ਹੋਊਗਾ 25 ਸੈਕਿੰਡਸ। ਇਹ ਫੋਟੋ ਹੈ ਜਿਹੜੀ ਆਇਲਸ ਦੇ ਟਾਸਕ 1 ਦੇ ਸੇਮ, ਟਾਸਕ 1 ਜਿਨ੍ਹਾਂ ਨੇ ਹੈ ਨਾ ਆਇਲਸ ਕੀਤੀ ਉਹਨੂੰ ਪਤਾ ਹੋਊਗਾ, ਐਸ ਟਾਸਕ 1 ਗ੍ਰਾਫ ਹੋਵੇ, ਪਾਈ ਚਾਰਟ, ਕੋਲਮ ਚਾਰਟ, ਬਾਰ ਚਾਰਟ ਹੈ ਨਾ, ਜਾਂ ਕੋਈ ਟੇਬਲ ਆ ਜਾਏ ਜਾਂ ਪਿਕਚਰ ਆ ਜਾਏ ਕੋਈ ਵੀ, ਤਾਂ ਉਹੀ ਚੀਜ਼ ਇੱਥੇ ਸ਼ੋਅ ਕੀਤੀ ਜਾਊਗੀ। ਉੱਥੇ ਤਾਂ ਆਪਣੇ ਕੋਲ 20 ਮਿੰਟਸ ਹੁੰਦੇ ਸੀਗੇ, ਇੱਥੇ 25 ਸੈਕਿੰਡਸ ਨੇ ਇਹਨੂੰ ਪ੍ਰਪੇਅਰ ਕਰਨ ਵਾਸਤੇ। ਅਤੇ ਅਗਰ ਜਦੋਂ ਰਿਕਾਰਡਿੰਗ ਸਟਾਰਟ ਹੋ ਜਾਏ ਫਿਰ ਆਪਣੇ ਕੋਲ ਹੈਗਾ 40 ਸੈਕਿੰਡਸ ਨੇ ਆਪਣੇ ਕੋਲ
ਇਹਨੂੰ ਰਿਕਾਰਡਿੰਗ ਦੇ ਵਿੱਚ ਬੋਲ ਕੇ ਦਿਖਾਇਆ ਜਾਵੇ। ਅੱਛਾ ਉੱਥੇ ਤਾਂ ਆਪਣੇ ਕੋਲ 20 ਮਿੰਟ ਸੀ, ਬੰਦਾ ਆਰਾਮ ਨਾਲ ਸੋਚ ਸੋਚ ਲਿਖੀ ਜਾਂਦਾ ਰਹਿੰਦਾ ਹੈ। ਇੱਥੇ ਕੀ ਹੈ 25 ਸੈਕਿੰਡ ਪ੍ਰਪੇਅਰ ਵਾਸਤੇ, 40 ਸੈਕਿੰਡਸ ਆਪਣੇ ਕੋਲ ਹੈਗੇ ਕਿ ਤੁਸੀਂ ਬੋਲ ਕੇ ਦਿਖਾਓ, ਤਾਂ ਸਮਾਂ ਥੋੜ੍ਹਾ ਹੈ ਤਾਂ ਆਪਾਂ ਡਿਸਕ੍ਰਾਈਬ ਕਿਵੇਂ ਕਰ ਸਕਦੇ ਹਾਂ। ਇੱਕ ਵਾਰੀ ਫੋਟੋ ਦੇਖ ਲਓ ਕਿਸ ਤਰੀਕੇ ਦੀ, ਤਰੀਕੇ ਦੀ ਕੋਈ ਇਮੇਜ ਆਪਾਂ ਨੂੰ ਮਿਲੂਗੀ। ਉੱਥੇ ਟਾਈਮ ਚੱਲ ਰਿਹਾ ਦੇਖੋ 17-16 ਸੈਕਿੰਡਸ, ਉਸ ਤੋਂ ਬਾਅਦ ਕੀ ਹੈ ਨਾ ਆਪਣਾ ਬੋਲਣ ਵਾਸਤੇ ਆਪਣੇ ਰਿਕਾਰਡਿੰਗ ਸਟਾਰਟ ਹੋ ਜੂਗੀ। ਤੇ ਇਹਦੇ ਵਿੱਚ ਕੀ ਹੈ, ਜਿੰਨਾ ਕੁਝ ਲਿਖਿਆ ਆਪਾਂ ਉਹਨੂੰ ਸਾਰਿਆਂ ਨੂੰ ਡਿਸਕ੍ਰਾਈਬ ਕਰਨਾ, ਤਾਂ ਹੀ ਉਹਦਾ ਨਾਮ ਬਣਿਆ ਡਿਸਕ੍ਰਾਈਬ ਇਮੇਜ। ਅੱਛਾ ਜੇ ਤਾਂ ਬੰਦਾ ਕੋਈ ਵਧੀਆ ਸਮਝ ਲਓ ਇੰਗਲਿਸ਼ 'ਚ ਫਲੂਐਂਟ ਹੈ, ਫਿਰ ਤਾਂ ਬੰਦਾ ਆਰਾਮ ਨਾਲ ਬੋਲ ਸਕਦਾ, ਰਿਕਾਰਡਿੰਗ ਸਟਾਰਟ ਹੋ ਗਈ ਹੈ ਨਾ। ਜੇ ਤਾਂ ਬੋਲ ਸਕਦਾ ਵਧੀਆ, ਦੱਸ ਸਕਦਾ ਇਹਦੇ 'ਚ ਕੀ ਕੁਛ ਹੋ ਰਿਹਾ ਹੈ ਨਾ, ਮੈਕਸੀਮਮ ਮਿਨੀਮਮ ਕਿਹੜੇ ਸਾਲ 'ਚ ਕੈਟਾਗਰੀ ਕੀ ਹੈ, ਵਰਡਸ ਕਿਹੜੇ ਕਿਹੜੇ ਸੀ ਕਿੱਥੇ, ਕਿਹੜਾ ਕੰਟਰੀਜ਼ ਹੈਗੀਆਂ ਨੇ ਇੱਧਰਲੇ ਪਾਸੇ, ਵਾਈ ਐਕਸਿਸ ਐਕਸ ਐਕਸਿਸ ਹੋ ਗਿਆ, ਉੱਪਰ ਹੈਡਿੰਗ ਦਿੱਤੀ ਹੋਈ ਹੈ। ਅੱਛਾ ਜੇ ਉਹਨੂੰ ਪਤਾ ਹੈ ਫਿਰ ਤਾਂ ਉਹ ਬੋਲੇ ਵਧੀਆ ਗੱਲ ਹੈ। ਅਗਰ ਨਹੀਂ, ਥੋੜ੍ਹਾ ਦੇਸੀ ਹੈ ਜਾਂ ਉਹਨੂੰ ਪਤਾ ਮੈਂ ਬੋਲ ਸਕਦਾ ਇੰਗਲਿਸ਼ ਪਰ ਮੈਨੂੰ ਥੋੜ੍ਹਾ ਤਰੀਕਾ ਚਾਹੀਦਾ, ਫਿਰ ਮੈਂ ਕੀ ਕਰ ਰਿਹਾ, ਮੈਂ ਆਪਦੇ ਕੋਲ ਨਾ ਇੱਕ ਲਾਈਨਸ ਲਿਖ ਕੇ ਰੱਖੀਆਂ ਹੋਈਆਂ, ਜਿਹਨੂੰ ਮੈਂ ਆਪਾਂ ਸਾਰੇ ਟੈਂਪਲੇਟ ਵੀ ਕਹਿ ਦਿੰਦੇ ਹਾਂ, ਸਟਰਕਚਰ ਕਹਿ ਦਿੰਦੇ ਹਾਂ। ਮੈਂ ਲਾਈਨਾਂ ਲਿਖ ਕੇ ਰੱਖ ਲਈਆਂ ਆਪਦੇ ਕੋਲ ਕਿ ਜਿਹੜੀ ਮਰਜ਼ੀ ਇਮੇਜ ਆ ਜਾਵੇ, ਤੁਸੀਂ ਕੀ ਕਰਨਾ, ਜਿਹੜਾ ਮਰਜ਼ੀ ਇਮੇਜ ਆ ਜਾਵੇ ਤੁਸੀਂ ਉਹ ਲਾਈਨਾਂ ਯਾਦ ਕਰਨੀਆਂ, ਜਾਂ ਸਮਝੋ ਪੰਜਾਬੀ 'ਚ ਰੱਟਾ ਲਗਾਉਣਾ ਉਹਨਾਂ ਨੂੰ, ਰੱਟਾ ਲਗਾ ਕੇ, ਕੋਈ ਨਹੀਂ ਕੋਈ ਨਹੀਂ, ਟਾਈਮ ਤੇ ਕਹਿੰਦੇ ਜਦੋਂ ਰੱਟਾ ਲੱਗ ਗਿਆ ਤਾਂ ਜਦੋਂ ਵੀ ਕੋਈ ਫੋਟੋ ਆ ਗਈ ਸਾਹਮਣੇ ਤੁਸੀਂ ਕੀ ਕਰ ਦੇਣਾ, ਬੋਲ ਦੇਣਾ, ਇੰਨਾ ਕੀ ਕੰਮ ਕਰਨਾ। ਕੋਈ ਵੀ ਫੋਟੋ ਸਾਹਮਣੇ ਆ ਜੇ ਤੁਸੀਂ ਕੀ ਕਰਨਾ, ਬੋਲ ਦੇਣਾ, ਬਸ ਇੰਨਾ ਕੁ ਕੰਮ ਹੈ, ਇਹ ਤਾਂ ਸੌਖਾ ਹੀ ਕਰ ਵੀ ਲਉਂਗੇ ਤੁਸੀਂ, ਹੈ ਨਾ। ਇਹ ਹੋ ਗਿਆ ਆਪਣਾ ਡਿਸਕ੍ਰਾਈਬ ਇਮੇਜ। ਚਲ ਹੁਣ ਅੱਗੇ ਚੱਲਦੇ ਹਾਂ ਆਪਾਂ ਰੀਟੈਲ। ਰੀਟੈਲ ਲੈਕਚਰ, ਰੀਟੈਲ ਲੈਕਚਰ ਤਾਂ ਨਾ ਮੇਨ ਇਹ ਸਮਝੋ ਤੁਸੀਂ ਕਿ ਜਿਵੇਂ ਇੱਕ ਦਿਨ ਆਪਾਂ ਕਾਲਜ ਜਾਂ ਸਕੂਲ ਨਹੀਂ ਗਏ, ਤੇ ਆਪਾਂ ਨੂੰ ਪਤਾ ਲਾਸਟ ਜਿੱਦਣ ਆਪਾਂ ਗਏ ਨੀ ਐਬਸੈਂਟ ਸੀਗੇ, ਤੇ ਮੈਡਮ ਨੇ ਪ੍ਰੋਫੈਸਰ ਨੇ ਜਾਂ ਸਰ ਨੇ ਕੀ ਕਰਵਾਇਆ, ਆਪਾਂ ਆਪਣੀ ਯਾਰ ਬੇਲੀ ਤੋਂ ਦੋਸਤ ਤੋਂ ਪੁੱਛਿਆ ਕਿ ਬਈ ਕੱਲ੍ਹ ਸਰ ਨੇ ਮੈਡਮ ਨੇ ਕੀ ਕਰਵਾਇਆ ਸੀਗਾ, ਤਾਂ ਆਪਣਾ ਯਾਰ ਦੋਸਤ ਕੀ ਕਰੂਗਾ, ਉਹ 45 ਮਿੰਟ ਦਾ ਲੈਕਚਰ ਜਾਂ ਕੋਈ ਕਲਾਸ ਉਹ ਡਿਸਕ੍ਰਾਈਬ ਕਰ ਦੂ ਆਪਾਂ ਨੂੰ 1-2 ਮਿੰਟ 'ਚ, ਯਾਰ ਮੈਡਮ ਨੇ ਆਹ ਕਰਵਾਇਆ ਸੀ, ਆਹ ਕਰਵਾਇਆ ਸੀ, ਆਹ ਪੇਜ ਪੜ੍ਹਨੀ, ਬਸ ਆਹ ਕਰਨੀ ਬਹੁਤ ਹੈ, ਐਂ ਡਿਸਕ੍ਰਾਈਬ ਕਰ ਦਿੰਦਾ ਆਪਣਾ ਦੋਸਤ 45 ਮਿੰਟ ਤੋਂ ਉਹਨੇ ਡਿਸਕ੍ਰਾਈਬ ਕਰਕੇ ਕਿਤੇ ਕਰਤਾ 1 ਮਿੰਟ 'ਚ ਜਾਂ 2 ਮਿੰਟ 'ਚ, ਹੈ ਨਾ। ਸੇਮ ਇੱਥੇ ਕੀ ਕਰਾਂਗੇ, ਜਿਹੜਾ ਲੈਕਚਰ ਹੋਊਗਾ ਉਹ ਹੋਊਗਾ 40 ਸੈਕਿੰਡ ਤੋਂ ਲੈ ਕੇ 1 ਮਿੰਟ ਤੱਕ, 1 ਮਿੰਟ ਤੱਕ ਉਹ ਬੋਲੂਗਾ, ਕੰਪਿਊਟਰ ਬੋਲੂਗਾ। ਆਪਾਂ ਜਿਹੜਾ ਉਹਨੂੰ ਕੀ ਹੈ ਦੁਬਾਰਾ ਸਮਰਾਈਜ਼ ਕਰਨਾ, ਮਤਲਬ ਉਹਨੂੰ ਦੱਸਣਾ ਸਾਰਾ ਕੁਛ ਵੀ ਕੀ ਕੀ ਬੋਲ ਕੇ ਗਿਆ, ਹੈ ਨਾ, ਸਮਰਾਈਜ਼ ਕਰਨਾ। ਉਹਦੇ ਵਾਸਤੇ ਆਪਣੇ ਕੋਲ ਸਮਾਂ ਜਿਹੜਾ ਹੈਗਾ ਉਹ ਹੈਗਾ 40 ਸੈਕਿੰਡ, ਵੀ 40 ਸੈਕਿੰਡ ਵਿੱਚ ਸਾਰਾ ਦੱਸੋ ਤੁਸੀਂ ਜੋ ਜੋ ਸੁਣਿਆ ਤੇ ਉਹਨੂੰ ਕੀ ਕੁਛ ਤੁਸੀਂ ਅੱਗੇ ਡਿਸਕ੍ਰਾਈਬ ਕਰੋਗੇ। ਜੇ ਉਹ 40 ਸੈਕਿੰਡ 'ਚ ਬੋਲ ਕੇ ਗਿਆ ਹੈ ਨਾ, ਤਾਂ ਆਪਾਂ ਉਹਨੂੰ ਅੱਗੇ ਕੀ ਕੁਛ ਦੱਸੀਏ ਵੀ ਆਹ ਬੋਲ ਕੇ ਗਿਆ ਸੀ, ਆਪਾਂ ਦੱਸ ਸਕਦੇ ਹਾਂ। ਜਦ ਤੱਕ ਤਾਂ 40 ਸੈਕਿੰਡ ਦਾ ਹੁੰਦਾ, ਬਾਕੀ 1 ਮਿੰਟ ਤੱਕ ਚਲੇ ਜਾਂਦੇ ਜਾਂ 1 ਮਿੰਟ ਤੋਂ 20 ਸੈਕਿੰਡ ਤੱਕ, ਤੇ ਉਹ ਆਪਾਂ ਨੂੰ ਫਿਰ ਆਂਸਰ ਰਿਕਾਰਡਿੰਗ ਜਦੋਂ ਸਟਾਰਟ ਹੋਊਗੀ 40 ਸੈਕਿੰਡ ਤੱਕ ਆਪਾਂ ਨੂੰ ਬੋਲ ਕੇ ਦਿਖਾਉਣਾ। ਪਹਿਲਾਂ ਤਾਂ ਪਹਿਲਾਂ ਪਹਿਲਾਂ ਹੀ ਨਿਬੇੜ ਦਿਓ, ਮੈਂ ਤਾਂ ਕਹੂੰਗਾ ਕੋਈ 30-30 ਸੈਕਿੰਡ ਤੱਕ ਜਾਂ 25 ਸੈਕਿੰਡ ਤੱਕ ਕੀ ਹੈ ਨਿਬੜ ਜੇ, ਮਾੜਾ ਨਹੀਂ ਆਪਣਾ, ਵਧੀਆ 25 ਵਧੀਆ ਮੇਰੇ ਹਿਸਾਬ ਨਾਲ, 25 ਸੈਕਿੰਡ ਤੱਕ ਨਿਬੜ ਜੇ ਸਾਰਾ, ਹੈ ਨਾ, ਗੁੱਡ ਹੈ। ਰੀਟੈਲ ਲੈਕਚਰ 'ਚ ਹੋਊਗਾ ਕਿ ਇੱਕ ਲੈਕਚਰ ਸੁਣਾਇਆ ਜਾਊਗਾ ਕੰਪਿਊਟਰ ਦੇ ਵੱਲੋਂ, ਜਿਹੜਾ ਕਿ ਦੱਸਿਆ ਮੈਂ 40 ਸੈਕਿੰਡ ਜਾਂ 1 ਮਿੰਟ ਦਾ ਹੋਊਗਾ। ਉਹ ਲੈਕਚਰ ਸੁਣ ਕੇ ਤੁਸੀਂ ਕੀ ਕਰਨਾ, ਉਹਦੇ 'ਚ ਜੋ ਜੋ ਸਮਝ ਆਉਂਦਾ, ਭਾਵੇਂ ਸਮਝ ਆਵੇ ਇੱਕ ਵਾਰੀ, ਫਸਟ ਵਾਰੀ, ਹੈ ਨਾ, ਪਹਿਲੀ ਵਾਰੀ ਇਜ਼ ਆਇਆ ਐਮ ਆਵੇ ਜਾਂ ਕੋਈ ਅੱਖਰ ਸਮਝ ਆ ਗਿਆ, ਹਿਊਮਨ ਆ ਗਿਆ ਜਾਂ ਕੋਈ ਪਲੇਗਰਾਊਂਡ ਸਮਝ ਆ ਗਿਆ, ਕੋਈ ਲੈਂਗੁਏਜ ਬੋਲੀ ਉਹਨੇ, ਕੁਛ ਵੀ ਸਮਝ ਆਇਆ ਤੁਹਾਨੂੰ, ਤੁਸੀਂ ਕੀ ਕਰਨਾ ਉਹਨੂੰ ਨੋਟ ਕਰ ਲੈਣਾ। ਨੋਟ ਕਰਨ ਤੋਂ ਬਾਅਦ ਜਦੋਂ ਵਾਰੀ ਆਊਗੀ ਰਿਕਾਰਡਿੰਗ ਸਟਾਰਟ ਹੋਣ ਦੀ, ਤੁਸੀਂ ਉਹ ਸਾਰੇ ਨੂੰ ਅੱਖਰਾਂ ਨੂੰ ਬੋਲਣਾ, ਕਿਉਂਕਿ ਉਹ ਅੱਖਰ ਜਿਹੜੇ ਮੈਚ ਹੋ ਜਾਣਗੇ ਆਂਸਰ ਦੇ ਨਾਲ, ਆਂਸਰ ਨਾਲ ਮੈਚ ਹੋ ਗਏ ਆਪਣੇ ਨੰਬਰ ਆ ਜਾਣਗੇ। ਇਹਦੇ 'ਚ ਮੇਨ ਸਮਝੋ ਰੀਟੈਲ ਲੈਕਚਰ 'ਚ ਕੀ ਹੈ ਕਿ ਜਿੰਨੇ ਵੀ ਅੱਖਰ ਤੁਸੀਂ ਲਿਖੇ ਹੈ ਸੇਮ ਟੂ ਸੇਮ ਮੈਚ ਹੋ ਗਏ ਆਂਸਰ ਦੇ ਨਾਲ, ਤਾਂ ਆਪਣੇ ਨੰਬਰ ਆ ਜਾਣਗੇ, ਹੈ ਨਾ। ਤਾਂ ਆਪਾਂ ਨੂੰ ਇਹ ਵੀ ਵਧੀਆ ਹੈ ਕਿ ਆਪਾਂ ਵਧੀਆ ਵਧੀਆ ਅੱਖਰ ਨੋਟ ਕਰ ਲਈਏ ਲਿਸਨਿੰਗ ਦੇ ਵਿੱਚ, ਉਹੀ ਚੀਜ਼ਾਂ ਆਪਾਂ ਬੋਲ ਦਾਂਗੇ, ਕੰਮ ਵਧੀਆ ਆ ਵੀ, ਸੌਖਾ ਵੀ, ਹੈ ਨਾ। ਪਰ ਮੈਂ ਕੀ ਕੀਤਾ, ਮੈਂ ਇੱਕ ਨਾ ਸਟਰਕਚਰ ਜਾਂ ਲਾਈਨਾਂ ਲਿਖ ਕੇ ਰੱਖ ਲਈਆਂ, ਤਾਂ ਜੋ ਕਿ ਇਹ ਬੰਦਾ ਕੋਈ ਅੜਕੇ ਨਾ, ਅੱਖਰ ਤਾਂ ਕਈ ਵਾਰੀ ਇਕੱਲੇ ਇਕੱਲੇ ਬੋਲਦੇ ਨਾ, ਬੰਦਾ ਅੜਕ ਜਾਂਦਾ ਹੈ, ਰਾਹ ਕੀ ਲਿਖਿਆ ਉਹ ਕੀ ਲਿਖਿਆ। ਮੈਂ ਆਪਦੇ ਵੱਲੋਂ ਲਾਈਨਾਂ ਲਿਖ ਕੇ ਰੱਖ ਲਈਆਂ, ਉਹ ਲਾਈਨਾਂ ਨੂੰ ਕੀ ਕਰੋ ਤੁਸੀਂ ਬੋਲ ਦੋ ਯਾਦ ਕਰਕੇ, ਹੈ ਨਾ, ਪਹਿਲਾਂ ਤਾਂ ਲਾਈਨਾਂ ਯਾਦ ਕਰ ਲਓ, ਫਿਰ ਜਿਹੜੀ ਜਿਹੜੇ ਅੱਖਰ ਤੁਸੀਂ ਲਿਖੇ ਉਹਨਾਂ ਨੂੰ ਮਿਕਸਅਪ ਕਰਕੇ ਸਾਰਿਆਂ ਨੂੰ ਬੋਲ ਦਿਓ, ਕੰਮ ਸੌਖਾ ਹੀ ਹੈ। ਬਸ ਬੰਦੇ ਨੂੰ ਅੱਖਰ ਸੁਣਨੇ ਚਾਹੀਦੇ ਨੇ ਤੇ ਲਿਖ ਲਏ, ਉਸ ਤੋਂ ਬਾਅਦ ਬੋਲਣੇ ਹੀ ਨੇ, ਸੌਖਾ ਜਿਹਾ ਕੰਮ ਆ, ਬਾਹਲਾ ਔਖਾ ਨਹੀਂ ਹੈਗਾ। ਇਹਨੂੰ ਡਿਸਕ੍ਰਾਈਬ ਕਰਨ ਵਾਸਤੇ ਮੈਂ ਛੋਟੀ ਜਿਹੀ ਵੀਡੀਓ ਵੀ ਬਣਾ ਕੇ ਰੱਖੀ ਆ ਬਈ, ਪੀਟੀ ਦੀ ਰੀਟੈਲ ਲੈਕਚਰ ਵਾਸਤੇ,
ਅਗਰ ਤੁਹਾਨੂੰ ਲੱਗਦਾ ਹੈ ਹੈ ਨਾ ਮੈਨੂੰ ਸਮਝ ਨਹੀਂ ਆ ਰਿਹਾ ਤਾਂ ਇੱਥੇ ਦੇਖ ਸਕਦਾ ਹੋ, ਇਹਦੇ ਵਿੱਚ ਹੀ ਟੈਂਪਲੇਟ ਵੀ ਦਿੱਤੀ ਹੋਈ ਹੈ ਮੈਂ, ਤੁਸੀਂ ਇਹਨੂੰ ਦੇਖ ਕੇ ਸਮਝ ਸਕਦੇ ਹੋ ਵੀ ਕਿਸ ਤਰੀਕੇ ਨਾਲ ਬੋਲਣਾ ਸਿੱਖਣਾ ਹੈਗਾ ਆਪਾਂ। ਓਕੇ ਚਲੋ ਵਾਪਸ ਜਾਂਦੇ ਹਾਂ, ਇੰਨਾ ਕੰਮ ਹੈ। ਅਗਰ ਲੈਕਚਰ ਸੁਣਨਾ ਮੈਂ ਸੁਣਾ ਦਿੰਦਾ, ਇੱਕ ਮਿੰਟ, ਲੈਕਚਰ ਹੈ ਕੋਈ ਆਪਣੀ ਚੈਨਲ ਦੀ ਪਿਆ ਹੈ। We can ask two fundamental questions about animal behavior, they referred to as proximate and ultimate. Proximate questions are those concerned with the mechanisms that bring about behavior, those concerned with the evolution of behavior. But you can ask purpose, nicotine, different metal to understand on the type of. Acha lecture suno, keywords de note hunde ne, thalle comment box ch likh lo, main check karta karunga. Aa jive main likhe hoye vi na, aa wale keywords sige, ohde vich fit kar dene aapan. Inna ka saukha ja kamm hai. बड़ी लंबी चौड़ी गल नहीं हैगी, आराम नाल कर भी सकते सारे तुसी आने। चलो एक आ हो गया, नेक्स्ट नेक्स्ट चीज आ गया अपने को स्पीकिंग दे विच आंसर शॉर्ट क्वेश्चन। ये नॉर्मल जी गल है कि जीके समझ लो कि अपने आले दुआले दे एनवायरमेंट दे अपने आले दुआले जिहड़े भी क्वेश्चंस हुंदे ने जां गल्लां हुंदियां ने ਉਹੀ ਗੱਲਾਂ ਇਹਨਾਂ ਨੇ ਆਪਾਂ ਨੂੰ ਤਾਂ ਪੁੱਛ ਲੈਣੀਆਂ ਬਈ ਸਨ ਰਾਈਜ਼ ਕਿੱਥੋਂ ਹੁੰਦਾ ਹੈ, ਕਿੱਧਰਲੀ ਸਾਈਡ ਈਸਟ ਤੋਂ ਵੈਸਟ ਤੋਂ ਕਿੱਧਰਲੇ ਪਾਸੋਂ ਹੁੰਦਾ ਹੈ, ਛਿਪਦਾ ਕਿਹੜੀ ਪਾਸੇ ਹੈ, ਸਨਸੈਟ ਕਿੱਧਰਲੇ ਪਾਸੋਂ ਹੁੰਦਾ ਹੈ, ਜਾਂ ਪੁੱਛ ਲੈਣਗੇ ਬਈ ਜਿਹੜਾ ਇੰਡੀਆ ਦਾ ਮੇਨ ਫੈਸਟੀਵਲ ਕਿਹੜਾ ਹੈ, ਜ਼ਿਆਦਾਤਰ ਦੀਵਾਲੀ ਕਿਹਾ ਜਾਂਦਾ ਹੈ, ਠੀਕ ਹੈ, ਜਾਂ ਕੁਛ ਰਿਲੇਟਡ ਜਾਂ ਆਪਣਾ ਪੁੱਛ ਲੈਣਗੇ ਵੀ ਆਪਣੀ ਬਾਡੀ ਦੇ ਸਭ ਤੋਂ ਟੌਪ 'ਤੇ ਕਿਹੜਾ ਪਾਰਟ ਮੰਨਿਆ ਜਾਂਦਾ, ਹੈੱਡ ਕਹਿ ਸਕਦੇ ਹਾਂ ਆਪਾਂ, ਜਾਂ ਵਿਜ਼ੂਅਲ ਜਿਹੜੀ ਚੀਜ਼ਾਂ ਦੇਖ ਸਕਦਾ ਹੈ ਜਾਂ ਪਾਰਟ ਦੱਸੋ ਜਿਹੜਾ ਵੀ ਆਪਣੀ ਬਾਡੀ ਦਾ ਜਿਹੜਾ ਵਿਜ਼ੂਅਲ ਕਰ ਸਕਦਾ ਦੇਖ ਸਕਦਾ ਉਹ ਕਿਹੜਾ ਹੋਵੇ, ਆਈਸ ਹੋ ਗਿਆ, ਇਸ ਤਰੀਕੇ ਦਾ ਕੋਈ ਨੋਰਮਲ ਜਿਹੇ ਕੁਐਸਚਨ ਪੁੱਛ ਲੈਣਗੇ ਆਪਣੇ ਤੋਂ। ਫਿਰ ਵੀ ਮੈਂ ਕੀ ਕੀਤਾ, ਮੇਰੇ ਕੋਲ ਨਾ ਕੁਛ ਕੁ 1200 ਪਤਾ ਨਹੀਂ 1000 ਹੈਗੇ ਨੇ, ਉਹਨਾਂ ਵਿੱਚੋਂ ਐਗਜ਼ਾਮ ਦੇ ਕਾਫੀ ਹੱਦ ਤੱਕ ਮਿਲ ਜਾਂਦੇ ਵੀ ਉਹ ਸੇਮ ਆ ਜਾਂਦੇ, ਤੇ 10 9 ਨੰਬਰ ਤੇ ਆਉਂਦੇ ਆ ਉਹ ਤਕਰੀਬਨ ਸਹੀ ਵੀ ਹੋ ਜਾਂਦੇ ਆ, 7-8 ਤਾਂ ਮੰਨ ਕੇ ਚੱਲੋ ਆਪਣੇ ਹੋ ਜਾਣਗੇ ਸਹੀ, ਤੇ 9 ਨੰਬਰ ਮਾੜੇ ਨਹੀਂ ਆਪਾਂ ਲੈ ਸਕਦੇ, ਠੀਕ ਹੈ। ਆਨਸਰ ਸ਼ਾਰਟ ਕੁਐਸਚਨ ਨੋਰਮਲ ਜੇ ਹੋਣਗੇ ਤੇ ਸਮਝ ਵੀ ਸਕਦੇ। ਇੱਕ ਆਨਸਰ ਜਿਹੜੇ ਕੁਐਸਚਨ ਉਹ ਪੁੱਛਣਗੇ ਆਪਾਂ ਨੂੰ, ਸੁਣੋ ਤੇ ਆਨਸਰ ਦੇਖੋ ਵੀ ਤੁਹਾਨੂੰ ਸਮਝ ਆਉਂਦਾ ਹੋਵੇ। ਹਾਊ ਮੈਨੀ ਡੇਜ਼ ਆਰ ਇਨ ਅ ਲੀਪ ਈਅਰ, ਕੁਐਸਚਨ ਸਮਝ ਗਏ ਨਹੀਂ ਦੁਬਾਰਾ ਸੁਣੋ। How many days are in a leap year? How many days are in a leap year? Leap year ਦੇ ਵਿੱਚ ਕਿੰਨੇ ਡੇਜ਼ ਹੁੰਦੇ ਨੇ? ਕਿੱਡਾ ਔਖਾ ਕੁਐਸਚਨ ਪੁੱਛਿਆ, ਇਹ ਤਾਂ ਹੁਣ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਤੁਹਾਨੂੰ। ਆਨਸਰ ਦੇਵਾਂਗੇ 366, 366 ਦਿਨ ਹੁੰਦੇ ਨੇ। ਨੋਰਮਲੀ ਆਪਣੇ ਕੋਲ ਹੁੰਦੇ ਨੇ 365, ਤੇ ਜੇ ਲੀਪ ਈਅਰ ਆ ਗਿਆ ਇੱਕ ਦਿਨ ਵੱਧ ਜਾਂਦਾ ਫਰਵਰੀ ਵਾਲਾ, ਹਨਾ, ਤਾਂ ਹੋਣਗੇ ਕਿੰਨੇ 366। ਇਹ ਅੰਤਰ ਨੋਰਮਲ ਜੇ ਆਨਸਰ ਦੇਣੇ ਹੋਣਗੇ ਆਪਾਂ, ਜਿਹੜੇ ਸੁਣੇ ਵੀ ਹੋਣਗੇ ਹੈ ਜੀ ਆਪਾਂ। ਪੀਟੀ ਦੇ ਸਪੀਕਿੰਗ ਦੇ ਆਪਾਂ ਮੋਡਿਊਲ ਸਾਰੇ ਕਰ ਲਏ, ਪੀਟੀ ਦੇ ਸੋਰੀ ਸਪੀਕਿੰਗ ਵਾਲਾ ਕੀਤਾ ਆਪਾਂ, ਜਿੱਦਾਂ ਕਿ ਰੀਡ ਲਾਊਡ ਜਿਹੜਾ ਕਿ ਤਕਰੀਬਨ ਮੈਂ ਤੁਹਾਨੂੰ ਨੰਬਰ ਵੀ ਨਾਲ ਦੱਸ ਦਿੰਦਾ, 45 ਤੋਂ 46 ਨੰਬਰ ਦਾ ਹੁੰਦਾ ਇਹ, ਜਿਹਦੇ ਵਿੱਚ ਕਿਉਂਕਿ ਆਪਾਂ ਰੀਡ ਕੀਤਾ ਸੀ ਤਾਂ ਅੱਧੇ ਨੰਬਰ ਹੈ ਜਿਹੜੇ ਉਹ ਚਲੇ ਗਏ ਆਪਣੇ ਰੀਡਿੰਗ ਦੇ ਵਿੱਚ, ਠੀਕ ਹੈ, ਤੇ ਅੱਧੇ ਨੰਬਰ ਰਹਿ ਜਾਣਗੇ ਸਪੀਕਿੰਗ ਦੇ ਵਿੱਚ। ਓਕੇ, ਸੇਮ ਰਿਪੀਟ ਸੈਂਟੈਂਸ ਦੇ ਵਿੱਚ ਕੀ ਕੀਤਾ ਆਪਾਂ, ਸੁਣਿਆ ਪਹਿਲਾਂ ਤਾਂ ਅੱਧੇ ਨੰਬਰ ਚਲੇ ਗਏ ਲਿਸਨਿੰਗ ਦੇ ਵਿੱਚ, ਅੱਧੇ ਨੰਬਰ ਚਲੇ ਜਾਂਦੇ ਆ ਫਿਰ ਸਪੀਕਿੰਗ ਦੇ ਵਿੱਚ। ਇਹ ਆਉਂਦਾ ਕਿੰਨੇ ਨੰਬਰ ਦਾ? ਰਿਪੀਟ ਸੈਂਟੈਂਸ ਕੋਈ ਵੀ ਜਾਣਾ ਛੱਡੇ ਹੋਣਾ ਵਧੀਆ ਤਰੀਕੇ ਨਾਲ ਕਰਕੇ ਜਾਓ, ਕਿਉਂਕਿ ਇਹ ਆਉਂਦਾ 51 ਨੰਬਰ ਦਾ, ਬਹੁਤ ਜ਼ਿਆਦਾ ਸਕੋਰ ਨੇ ਇਹਦੇ, ਜਮਾਂ ਨਾ ਛੱਡਿਓ, ਠੀਕ ਹੈ ਜੀ। ਚਲੋ ਨੈਕਸਟ ਡਿਸਕ੍ਰਾਈਬ ਮੇ, ਇਹਦੇ ਨੰਬਰ ਸਾਰੇ ਸਪੀਕਿੰਗ ਦੇ ਵਿੱਚ ਹੀ ਰਹਿ ਜਾਂਦੇ ਨੇ, ਤੇ ਤਕਰੀਬਨ ਕੋਈ 22 ਨੰਬਰ ਦਾ ਆਉਂਦਾ ਆਪਣੇ ਪੇਪਰ 'ਚ। ਫਿਰ ਹੈਗਾ ਆਪਣਾ ਰੀਟਲ ਲੈਕਚਰ, ਰੀਟਲ ਲੈਕਚਰ ਤਕਰੀਬਨ ਇਹ ਆਉਣਗੇ 2-3 ਆਪਾਂ ਨੂੰ ਆਉਣਗੇ ਪੇਪਰ ਦੇ ਵਿੱਚ, ਤੇ ਇਹ ਹੁੰਦੇ ਨੇ ਕੋਈ 20 ਨੰਬਰ ਦੇ ਹੁੰਦੇ ਨੇ, ਤੇ ਹਾਂ 2-3 ਆਉਣਗੇ ਬਹੁਤ ਦੱਸ। ਤੇ ਹੋਰ ਆਪਣਾ ਇਹਦੇ ਸੱਚ ਨੰਬਰ ਵੀ ਹਾਂ ਲਿਸਨਿੰਗ ਦੇ ਵਿੱਚ ਚਲੇ ਜਾਂਦੇ ਅੱਧੇ, ਤੇ ਸਪੀਕਿੰਗ ਦੇ ਵਿੱਚ, ਠੀਕ ਹੈ। ਕਿਸਮ ਆਪਣਾ ਉਹ ਆਨਸਰ ਸ਼ਾਰਟ ਕੁਐਸਚਨ ਇਹ ਵੀ ਸੁਣ ਰਹੇ ਹਾਂ ਆਪਾਂ ਨਾਲ ਨਾਲ, ਤਾਂ ਅੱਧੇ ਨੰਬਰ ਚਲੇ ਗਏ ਲਿਸਨਿੰਗ ਦੇ ਵਿੱਚ, ਅੱਧੇ ਨੰਬਰ ਚਲੇ ਗਏ ਸਪੀਕਿੰਗ ਦੇ ਵਿੱਚ। ਤੇ ਆਉਂਦੇ ਕਿੰਨੇ ਇਹ? ਤਕਰੀਬਨ 9 ਤੋਂ ਲੈ ਕੇ 10-12 ਤੱਕ ਚਲੇ ਜਾਂਦੇ ਨੇ, 9 ਕੁ ਨੰਬਰ ਦੇ ਹੁੰਦੇ ਆ, ਬਾਹਲੇ ਨਹੀਂ ਜ਼ਿਆਦਾ ਨੰਬਰ ਹੈਗੇ ਇਹਦੇ, ਪਰ ਫਿਰ ਵੀ ਹਾਂ ਗਲਤ ਕਿਉਂ ਕਰਨੀ ਜਿਹੜੇ 9 ਕੁ ਨੰਬਰ ਮਿਲਦੇ ਉਹ ਤਾਂ ਲਓ, ਠੀਕ ਹੈ ਜੀ। ਇਹ ਹੋ ਗਈ ਸਪੀਕਿੰਗ ਸਾਰੀ, ਹੁਣ ਨੈਕਸਟ ਵੱਧਦੇ ਹਾਂ ਆਪਾਂ ਰਾਈਟਿੰਗ ਕਰਨੀ।
राइटिंग दे विच फर्स्ट टास्क है जिहदा नाम हैगा समराइज रिटन जी इहदा नाम हैगा समराइज रिटन टेक्स्ट राइटिंग च आ गया पहला समराइज रिटन टेक्स्ट इहदे विच हुंदा की ਇਹ ਚ ਆਪਾਂ ਛੋਟੇ ਹੁੰਦੇ ਵੀ ਕਰਦੇ ਰਹੇ ਆ ਟੈਸੀ ਜਾਂ ਕੰਪਰੀਹੈਂਸ਼ਨ ਕਹਿੰਦੇ ਸੀ ਇੰਗਲਿਸ਼ ਦੇ ਪਹਿਲੇ ਪੇਜ ਤੇ ਲਿਖਿਆ ਹੁੰਦਾ ਸੀ ਕੁਐਸਚਨ ਪੇਪਰ ਚ ਲੰਮਾ ਜਿਹਾ ਪੈਰਾ ਹੁੰਦਾ ਸੀ ਉਹਦੇ ਵਿੱਚ ਕੁਐਸਚਨ ਲੱਭਦੇ ਹੁੰਦੇ ਸੀ ਆਪਾਂ ਇਹ ਚ ਵੀ ਇੱਕ ਪੈਰਾ ਦਿੱਤਾ ਜਾਊਗਾ ਤੁਹਾਨੂੰ ਆਪਾਂ ਦੇਖ ਵੀ ਲੈਨੇ ਆ ਇਹੋ ਜਿਹਾ ਪੈਰਾ ਹੋਊਗਾ ਇਹਨੂੰ ਕਹਿੰਦੇ ਕਿ ਇਹ ਤੇ ਸਮਰਾਈਜ਼ ਕਰਕੇ ਦਿਖਾਓ ਮਤਲਬ ਨਾਰਮਲੀ ਇਹਨੂੰ ਕੀ ਪ੍ਰੈਸੀ ਕਰ ਦਿਓ ਮਤਲਬ ਸਮਰਾਈਜ਼ ਕਰ ਦਿਓ ਛੋਟਾ ਕਰ ਦਿਓ ਹਨਾ ਪੇਜ ਜੇ ਟੋਟਲ ਜੇ ਉਹਨਾਂ ਨੇ 100 ਅੱਖਰ ਲਿਖੇ ਆ ਤੁਸੀਂ ਕੀ ਕਰਨਾ ਹੈ 5 ਵਰਡਸ ਦੇ ਆਸ-ਪਾਸ ਇਹਨੂੰ ਬਣਾਉਣਾ 70 ਤੋਂ ਇੱਕ ਵੀ ਅੱਖਰ ਉੱਤੇ ਨਹੀਂ ਹੋਣਾ ਚਾਹੀਦਾ 65 ਦੇ ਆਸ-ਪਾਸ ਰਹਿਣੇ ਟਰਾਈ ਕਰੋ ਕਿ 65 ਦੇ ਆਸ-ਪਾਸ ਹੀ ਰਹੇ ਤੇ ਨੰਬਰ ਵਧੀਆ ਬਣ ਸਕਦੇ ਆਪਣੇ ਕਿਉਂਕਿ ਜੇ ਆਪਾਂ ਕਹਿ ਦਈਏ ਲਿਮਿਟ ਦੀ 75 ਹੈ ਤਾਂ ਆਪਾਂ ਜਾਂਦੇ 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 ਵੀ ਕਿਤੇ 70 ਤੱਕ ਪਹੁੰਚਾਂਗੇ ਨੰਬਰ 0 ਆ ਜਾਂਦਾ ਇਹਦੇ ਵਿੱਚ ਐਂ ਹੈ ਜੇ ਇੱਕ ਵੀ ਅੱਖਰ ਉੱਪਰ ਹੋ ਗਿਆ ਲਿਮਿਟ ਤੋਂ ਤਾਂ 0 ਨੰਬਰ ਮਿਲੂਗਾ ਆਪਾਂ ਨੂੰ ਪਹਿਲੇ ਹੀ ਨਾ ਲਿਮਿਟ ਤੇ ਚੱਲੋ 65 ਤੱਕ ਚੱਲੋ ਤੁਸੀਂ ਤਾਂ ਬੰਦਾ ਜੇ 68 ਵੀ ਲੈ ਜਾਊ ਅੱਖਰ ਤਾਂ ਨੰਬਰ ਨਹੀਂ ਕੱਟੇ ਜਾਂਦੇ ਤੁਹਾਡੇ ਤਾਂ 65 ਦੇ ਆਸ-ਪਾਸ ਰੱਖਣੇ ਭਾਵੇਂ ਜੇ 62 ਵੀ ਹੋ ਜਾਂਦੇ ਅੱਖਰ 62 ਤਾਂ ਵੀ ਵਧੀਆ ਆਪਾਂ ਨੂੰ ਉੱਥੇ ਛੱਡ ਦੋ ਠੀਕ ਹੈ ਤੇ ਇਹ ਕਰਨਾ ਕਿਵੇਂ ਸਮਰਾਈਜ਼ ਅੱਛਾ ਅਗਰ ਤਾਂ ਤੁਹਾਨੂੰ ਇਹਦੇ ਸਾਰੇ ਪੈਰੇ ਚ ਸਮਰਾਈਜ਼ ਲੱਭ ਰਿਹਾ ਹੈ ਕਿ ਯਾਰ ਮੈਨੂੰ ਲੱਭੀ ਜਾਂਦਾ ਵੀ ਆਹ ਵਾਲਾ ਪੈਰਾ ਜਿਹੜਾ ਇੱਥੋਂ ਸ਼ੁਰੂ ਹੋ ਕੇ ਸਾਰਾ ਸਮਰਾਈਜ਼ ਹੈ ਤਾਂ ਵੈਲ ਐਂਡ ਗੁੱਡ ਹੈ ਜੇ ਨਾ ਬੱਚਾ ਹੁਸ਼ਿਆਰ ਹੈ ਅਗਰ ਨਹੀਂ ਆਉਂਦਾ ਸਮਝ ਤਾਂ ਫਿਰ ਕੀ ਕਰਨਾ ਤੁਸੀਂ ਫਿਰ ਨਾਰਮਲੀ ਤੁਸੀਂ ਕੀ ਕਰੋ ਫਸਟ ਲਾਈਨ ਚੱਕੋ ਫਿਰ ਚਾਲੂ ਲਾਈਨ ਚੱਕੋ ਤੇ ਲਾਸਟ ਵਾਲੀ ਲਾਈਨ ਚੱਕੋ ਥੱਲੇ ਲਿਖ ਦਿਓ ਲੈਣਾ ਨੂੰ ਉਸ ਪਹਿਲੀ ਲਾਈਨ ਵਿਚਾਲੇ ਵਾਲੀ ਤੇ ਲਾਸਟ ਲਾਈਨ ਚੱਕੋ ਤੇ ਲਿਖ ਦਿਓ ਨਾਰਮਲ ਜਿਹਾ ਕੰਮ ਆ ਬਸ ਠੀਕ ਹੈ ਜਿਵੇਂ ਆਪਾਂ ਲਿਖ ਵੀ ਲੈਨੇ ਇੱਕ ਮੈਂ ਕਾਪੀ ਕਰ ਰਿਹਾ ਪੇਪਰ 'ਚ ਤੁਸੀਂ ਲਿਖਣਾ ਹੋਊਗਾ ਮੈਂ ਇੱਕ ਵਾਰੀ ਕਾਪੀ ਕਰ ਰਿਹਾ ਲਾਈਨ ਚੱਕੀ ਮੈਂ ਅੱਛਾ ਇਹਨੂੰ ਹੁਣ ਕੀ ਪੰਗਾ ਕੀ ਹੈ ਜਦੋਂ ਵੀ ਤੁਸੀਂ ਅਗਲੀ ਲਾਈਨ ਲਿਖਣੀ ਹੈ ਇਹਨਾਂ ਦੇ ਲਾਸਟ ਤੇ ਤੁਸੀਂ ਫੁੱਲ ਸਟਾਪ ਨਹੀਂ ਲਗਾਉਣਾ ਕੀ ਕਰਨਾ ਕੋਮਾ ਲਗਾਉਣਾ ਸਪੇਸ ਪਾਉਣੀ ਹੈ ਐਂਡ ਲਿਖਣਾ ਸਪੇਸ ਪਾਉਣੀ ਹੈ ਤੇ ਦੂਜੀ ਲਾਈਨ ਲਿਖਣੀ ਹੋਣਾ ਦੂਜੀ ਲਾਈਨ ਜੇ ਵਧੀਆ ਵੀ ਲੱਭੋ ਜਿਹਦੇ ਨਾਲ ਆਦੀ ਵਧੀਆ ਹੋਵੇ ਆਪਾਂ ਚੱਕ ਲਈ ਪੀਪਲ ਵਾਲੀ ਫੁੱਲ ਸਟਾਪ ਨਹੀਂ ਲੈਣਾ ਆਪਾਂ ਪੇਸਟ ਅੱਛਾ ਕੋਈ ਵੀ ਫੁੱਲ ਸਟਾਪ ਲੱਗਿਆ ਵੀ ਉਸ ਤੋਂ ਬਾਅਦ ਅਗਲੀ ਲਾਈਨ ਦਾ ਫਸਟ ਅੱਖਰ ਜਿਹੜਾ ਹੁੰਦਾ ਵੱਡਾ ਹੁੰਦਾ ਹੈ ਆਪਾਂ ਤਾਂ ਫੁੱਲ ਸਟਾਪ ਲਗਾਇਆ ਨਹੀਂ ਤਾਂ ਅੱਖਰ ਵੱਡਾ ਨਹੀਂ ਆ ਸਕਦਾ ਤਾਂ ਫਿਰ ਪੀਪਲ ਦਾ ਪੀ ਜਿਹੜਾ ਉਹ ਛੋਟਾ ਹੋਊਗਾ ਠੀਕ ਹੈ ਤੇ ਇੱਥੇ ਲਾਈਨ ਖਤਮ ਹੋਈ ਹੈ ਤੇ ਫੁੱਲ ਸਟਾਪ ਨਹੀਂ ਲਗਾਉਣਾ ਆਪਾਂ ਕੀ ਕੀਤਾ ਕੋਮਾ ਲਗਾਇਆ ਲਿਖਿਆ ਮੋਰ ਓਵਰ ਕੋਮਾ ਲਗਾਇਆ ਸਪੇਸ ਪਾ ਲਿਆ ਠੀਕ ਹੈ ਜੀ ਆਪਾਂ ਕਰੈਕਟ ਪਾ ਲਿਆ ਹੁਣ ਤੀਜੀ ਲਾਈਨ ਇੱਕ ਹੋਰ ਜੋੜ ਦਿੰਦੇ ਆ ਆਪਾਂ ਲਾਸਟ ਦੇ ਕੋਈ ਸੋਹਣੀ ਜੀ ਲੱਭ ਲੈਂਦੇ ਆ ਮੋਰ ਓਵਰ ਤੋਂ ਬਾਅਦ ਠੀਕ ਹੈ ਤੇ ਇਸ ਤੋਂ ਫਿਰ ਅੱਖਰ ਇਹ ਟੀ ਹੈ ਜਿਹੜਾ ਵੱਡਾ ਹੈ ਕਿਉਂਕਿ ਉਹਨਾਂ ਦੇ ਅਕੋਰਡਿੰਗ ਦਾ ਵੱਡਾ ਹੀ ਹੋਣਾ ਸੀ ਪਰ ਦੁਬਾਰਾ ਸਮਰਾਈਜ਼ ਕਰੀ ਆਪਾਂ ਟੀ ਛੋਟਾ ਕਰ ਦਿੰਦੇ ਹਾਂ ਹੁਣ ਵਰਡਸ ਦੀ ਲਿਮਿਟ ਦੇਖੋ ਨੀਚੇ ਕਿੰਨੇ ਹੋ ਗਈ 60 ਆਪਾਂ ਕਹੇ 65 ਦੇ ਆਸ-ਪਾਸ ਬਹੁਤ ਹੈ ਨਾ ਉਸ ਲਾਈਨ ਲਿਖਾਂਗੇ ਤਾਂ ਅੱਗੇ ਚਲੇ ਜਾਓ ਇੱਥੇ ਆ ਕੇ ਤੁਸੀਂ ਕੀ ਕਰਨਾ ਹੈ ਫੁੱਲ ਸਟਾਪ ਲਗਾਇਆ ਆਪਾਂ ਦੇਖ ਲਓ ਇੱਥੇ ਆ ਕੇ ਉਸ ਤੋਂ ਪਹਿਲਾਂ ਕੀ ਕਰੀਏ ਐਂਡ ਲਗਾ ਲਿਆ ਮੋਰ ਓਵਰ ਲਗਾ ਲਿਆ ਇੱਕ ਮੋਰ ਓਵਰ ਦੀ ਥਾਂ ਤੇ ਆਪਾਂ ਅਗਰ ਮੋਰ ਓਵਰ ਨਹੀਂ ਲਗਾਉਣਾ ਤਾਂ ਹਾਊ ਐਵਰ ਵੀ ਯੂਜ਼ ਕਰ ਸਕਦੇ ਠੀਕ ਹੈ ਜੀ ਇੱਕ ਆਪਾਂ ਯੂਜ਼ ਕਰ ਲਿਆ ਸੀ ਕੀ ਐਂਡ ਇੱਥੇ ਲਿਖਿਆ ਪਿਆ ਪਿਆ ਐਂਡ ਨੇ ਐਂਡ ਦੀ ਥਾਂ ਤੇ ਹੋਰ ਕਰਨਾ ਹੋਵੇ ਤਾਂ ਹਾਊ ਐਵਰ ਜਾਂ ਮੋਰ ਓਵਰ ਯੂਜ਼ ਕਰ ਸਕਦੇ ਹਾਂ ਆਪਾਂ ਠੀਕ ਹੈ ਜੀ ਇੰਨਾ ਕੁ ਕੰਮ ਹੈ ਤਾਂ ਸੌਖਾ ਹੀ ਉਤੋਂ ਦੇਖ ਕੇ ਚੇਪਣੀ ਹੈ ਚਲੋ ਇਹ ਹੋ ਗਿਆ ਨੈਕਸਟ ਹੈਗਾ ਆਪਣੇ ਕੋਲ ਐਸੇ ਲਿਖ ਕੇ ਦਿਖਾਉਣਾ ਐਸੇ ਦੇ ਵਿੱਚ ਮਤਲਬ ਵਰਡ ਜਿਹੜੇ ਲਿਖਣੇ ਆ ਉਹ ਹੋਣੇ ਚਾਹੀਦੇ ਆ 201 ਤੋਂ ਲੈ ਕੇ 299 ਤੱਕ ਸੌਖਾ ਕੰਮ ਇਹੀ ਹੈ ਕਿ ਆਇਲਸ ਦੇ ਵਿੱਚ ਤੁਹਾਨੂੰ ਕੀ ਐਸੇ ਸਾਰਾ ਬੋਝ ਬੋਝ ਪਾਪ ਰੱਖ ਕੇ ਲਿਖਣਾ ਪੈਂਦਾ ਸੀ ਇਹਦੇ 'ਚ ਨਹੀਂ ਇਹ 'ਚ ਮੈਂ ਕੀ ਕੀਤਾ ਆਪ ਹੀ ਲਿਖ ਲਿਆ ਸਾਰਾ ਤੁਹਾਨੂੰ ਡਰਾਇਆ ਨਹੀਂ ਤੁਹਾਨੂੰ ਬੋਝ ਨਹੀਂ ਪਾਇਆ ਤੁਹਾਡੇ 'ਤੇ ਕਿ ਮੈਂ ਲਿਖ ਲਿਆ ਪਹਿਲਾਂ ਮੈਂ ਲਿਖ ਕੇ ਰੱਖ ਲਿਆ ਗ੍ਰਾਮਰ ਸੈੱਟ ਕਰ ਲਈ ਫਾਰਮੇਸ਼ਨ ਸੈੱਟ ਕਰ ਲਈ ਵਕੈਬ ਵੀ ਪਾਤੀ ਹਰ ਇੱਕ ਚੀਜ਼ ਜਮਾਂ ਇੰਨ ਬਿੰਨ ਕਰਤੀ ਬਸ ਤੁਹਾਡੇ ਵਾਸਤੇ ਕੰਮ ਕੀ ਹੈ ਉਹਨੂੰ ਯਾਦ ਕਰਨਾ ਰੱਟਾ ਲਗਾਉਣਾ ਹੈ ਨਾ ਮੇਨ ਗੱਲ ਇਹ ਹੈ ਉਹਨੂੰ ਰੋਜ਼ਾਨਾ ਟਾਈਪ ਕਰੋ ਜਿੰਨੇ ਵਾਰੀ ਟਾਈਪ ਕਰੋਗੇ ਸਪੀਡ ਬਣੂਗੀ ਜਿਹੜੇ ਕਹਿੰਦੇ ਨੇ ਪੀਟੀ ਦੇ ਡਿਸਪਲਿਨ ਟਾਈਪਿੰਗ ਸਪੀਡ ਚਾਹੀਦੀ ਹੈ ਯਾਰ ਹੁਣੀ ਨਹੀਂ ਮੇਰੇ ਤੋਂ ਸਿਰਫ ਐਸੇ ਦੇ ਵਿੱਚ ਆਪਾਂ ਨੂੰ ਸਪੀਡ ਚਾਹੀਦੀ ਹੈ ਚੰਗੇ ਤਰੀਕੇ ਨਾਲ ਤਾਂ ਉਹ ਵੀ ਕੀ ਹੈ ਬੰਦਾ ਨਾਰਮਲੀ 7 ਦਿਨਾਂ ਦੇ ਵਿੱਚ ਟਾਈਮ ਦੇ ਵਿੱਚ ਲਿਖਣ ਲੱਗ ਜਾਂਦਾ ਪਹਿਲੇ ਦਿਨ ਜ਼ਰੂਰ ਘੰਟਾ ਲੱਗੂ ਦੂਜੇ ਦਿਨ ਸਮਝ ਲਓ ਕਿ ਅੱਧਾ ਘੰਟਾ ਲੱਗੂ ਤੀਜੇ ਦਿਨ 25 ਮਿੰਟ ਚੌਥੇ ਦਿਨ 20 ਮਿੰਟ ਲਿਖ ਦੂਗਾ
उस तो बाद छेवीं सत्तवें दिन तो वह 15 मिनट च रह दूगा। ये वास्ते अपने को 20 मिनट्स होंगे ने। आप ट्राई करा कि मैं की चाहना कि मैं सारे बच्चे को कहना भी 7 मिनट तो लैके 10 मिनट तक वो बच्चा इतने मेरे को लिख के जाए। इन्नी ज़्यादा टाइपिंग स्पीड बढ़ा ली रोज़ लिख लिख के, महीने 2 महीने के बंदा इन्नी स्पीड बना लैंदा। ठीक है जी, वो क्योंकि रोज़ के अक्षर उही उही लिखी जाने याद हो जाता है तो नाल स्पीड बढ़ जाती है। जिहड़ा बच्चा इतने 7 मिनटां च लिख रहा वो पक्का ही है कि पेपर में 12-13 मिनट लगेगा, क्योंकि उत्थे जाके बंदा हो जाता नर्वस, हाथ कंबन लग जाते हैं। तो ऑब्वियस गल है कि उत्थे जाके जे इतने 7 मिनट लिख रहा घर बैठा तो वह उत्थे जाके किन्ने मिनटां च लिखूगा, 15 मिनटां तक जाऊगा। फिर भी 5 मिनट बचे आ, 5 मिनटां दे विच जिहड़ा तुसीं याद किया रट्टा किया वह सारे नूं चैक करो तुसीं भी तुसीं कितें गलती तो नहीं करती, जे गलती कीती है तो नाल दी नाल की उहनूं ठीक करो। इन्ना समा बचा के आपां गलती भी चैक कर सकते हैं कि ता ही कह रहे हैं कि आपां करिए है ना। तो ये जो है ये आपां नूं कोई तकरीबन 11.2 नंबर का आता है, कुछ कह देंगे 15 नंबर का आता है, कोई बस मिथा कुछ पक्का नहीं कह सकते। इन्ने एक नंबर का आता है 11-12 नंबर का, ये आप तकरीबन 7-8-9 नंबर लै सकते हैं जो ईजीली, तो छड़ने क्यों है। ठीक है जी, ऐसे आप तकरीबन 1 या 2 आते हैं तो आप राउंड नॉर्मली कर सकते हैं। जोड़ा है अपना समराइज रिटन टैक्सट ये 2 तो 3 आ जाते हैं। ठीक है जी, ये तकरीबन कोई 7 या 8 नंबर का होंगे जी। ये वास्ते लिखने वास्ते भी अपने को समा कोई 10 मिनट होंगे है, 7 तो लेके 10 मिनट होंगे है, नॉर्मली लिखे ही जाते हैं तो बड़ा औखा काम नहीं है। ठीक है जी, चलो अगे बढ़ते हैं। हम आप रीडिंग में क्या होता है वो चेक करते हैं। हम रीडिंग दे विच अपन टोटल 5 चीज़ा होंगे ने, 5 चो आ 2 तो आप करते नहीं, क्योंकि ये दोनों की है तकरीबन 1 या 2 नंबर दी आउंदी है पेपर दे विच, नंबर दी आउंदी ने आपां तां नहीं करदे कि 1-2 नंबर पिछे नहीं भजना जी, सीधा 10-10, 12-12 अपना 20-20, 30-30, 40-40 नंबर पिछे भजांगे। तां दोनों मैं तां करवाउंदा नहीं, अगर कोई होर करवाउंदा तां उहनां दी मर्जी, मैं नहीं करवाउंदा। मैं कहिंदा MCQs हुंदे आ कोई नहीं, पेपर तों पहलां उदाहरण दस दूंगा की कुछ हुंदा। रीऑर्डर ये आउंदे तां थोड़े नंबरां दी आ, 6 नंबरां दे आउंदे ने, ते ठीक है, पर जिहड़े मैं करवाऊंगा सेम आ जांदे बस है ना। मैं जिन्नी कि 100-200-300 करवा देना, 100-200 ज़्यादा करा देना बस, ये इन्ने कि पेपर के 2 निकल के आ जाएंगे। वधिया, अच्छा रीडिंग फिल इन दी ब्लैंक्स ये होंगे ड्रैग एंड ड्रॉप वाली, कोई नहीं मैं दस दाने लिखा सारिया। अच्छा ये जड़िया है 4 नंबर दियाँ नहीं है, कोई तकरीबन 20 नंबर दियाँ ने, तकरीबन 4 तो 5 आदियां ने पेपर के। ठीक है, एक है रीडिंग एंड राइटिंग फिल इन दी ब्लैंक्स, ये भाई साहब बहुत इंपॉर्टेंट चीज़ है, ये आनगियां 7 तो 8। ठीक है, नंबर किन्ने दियाँ 46 मार्क्स दियाँ ने, जमा नहीं छड़ सकते। अच्छा ये लिखा भी है राइटिंग एंड रीडिंग, तां करके अद्धे नंबर राइटिंग दे विच जांदे आ, अद्धे नंबर रीडिंग दे विच जांदे आ, ते जिन्हां दे नंबर राइटिंग जो घटदे आ तो आ ठीक करन लग जाओ। ते जिहड़ी रीडिंग है काफ़ी उहनूं लगदा होगा भी ये किवें कह रहे ने आना है, जां मेरे कोल जिहड़ी रीडिंग आ रीऑर्डर जिवें मैं कहा जिहड़ी जिहड़ी करवाऊंगा उस चो आजूगा सेम, ये चो फंडा है जिहड़ी नहीं करवाऊंगा रीडिंग्स उही उही पेपर दे विच आ जाणगियां, 70% तो उही आ जाती, इन्ना रेट चल रहा वधिया है ना। तो एक जिन्हां ने क्लास ज्वाइन करनी हुंदी है वो प्लीज़ उही मैसेज कर जिन्हां नूं लगदा असीं क्लास ज्वाइन करना चाहुंदे हां, ते क्योंकि मेरा जिहड़ा मटीरियल सारा रिपीट आ जांदा तो मे भी थोड़ी जी फीस ज़्यादा होवे, ਤਾਂ ਕਰਕੇ ਜਿਹਨੂੰ ਲੱਗਦਾ ਹੈ ਅਸੀਂ ਕਰ ਸਕਦੇ ਹਾਂ ਅਫੋਰਡ ਤਾਂ ਉਹ ਮੈਸੇਜ ਕਰਨਾ। ਠੀਕ ਹੈ ਜੀ, ਐਵੇਂ ਸਵਾਦ ਵਾਲਿਆਂ ਨੂੰ ਕੋਈ ਮੈਸੇਜ ਨਾ ਕਰੇ। ਚਲੋ ਚੈੱਕ ਕਰੀਏ ਹੁਣ ਰੀਆਰਡਰ ਕੀ ਚੀਜ਼ ਹੈ। ਰੀਆਰਡਰ ਜਿਵੇਂ ਇੱਕ ਨਾ ਕੀ ਹੈ ਇਹਨਾਂ ਨੇ ਕੀਤਾ ਹੁੰਦਾ, ਕਹਾਣੀ ਹੁੰਦੀ ਹੈ ਕੋਈ, ਇਹ ਉਲਟ ਫੁਲਟ ਕੀਤੀ ਪਈ ਹੈ, ਆਪਾਂ ਨੂੰ ਜੰਬਲ ਵਰਡਸ ਵੀ ਆਉਂਦੇ ਹੁੰਦੇ ਸੀ ਛੋਟੇ ਹੁੰਦੇ, ਉਲਟ ਫੁਲਟ ਕੀਤੇ ਪਏ ਹੁੰਦੇ ਸੀ, ਆਪਾਂ ਨੂੰ ਦੱਸਣਾ ਹੁੰਦਾ ਸੀ ਕਿਵੇਂ ਆਨਸਰ ਆਊਗਾ। अच्छा हूँ ये अगर कोई इंसान ग्रामर वाइज गुड है, उन्हें समझ आ रही है, इस मेन ग्रामर च की होंगे दसाया जाता है कि एक इंडिपेंडेंट लाइन लगो, नैक्सट वो लाइन रिलेटड जी कि सपोर्ट करती है जो नाल के अक्षर मैच करते हैं, फिर वो अगली लाइन लगो सपोर्ट करती है, लास्ट में कंकलूजन लगो, अगर तुम ग्रामर गुड आती है फिर तुम लगा सकते हो, वधिया गल है, पर नहीं आती तो फिर मैं की बनाई, मैं बनाई ट्रिक कहानियां भी इन्हों कि करना है। वो कहानियां के नाल मेरे समझ लो भी पेपर च आ जाता, बस जो अगर लगता किसी को भी मेरे तो हो ही नहीं रही तो फिर वो तो कहानियां कर सकता मेरे को, ट्रिका लै सकता है,
ਤੇ ਜਿਹੜੇ ਕਹਿੰਦੇ ਵੀ ਅਸੀਂ ਸਮਝਣੇ ਚਾਹੁੰਦੇ ਹਾਂ ਫਿਰ ਇੱਥੋਂ ਸਮਝ ਲਓ। ਠੀਕ ਹੈ, ਹੁਣ ਜਿਵੇਂ ਮੈਂ ਆਂਸਰ ਵੀ ਲਗਾਉਣਾ ਚਾਹਾਂ ਮੈਂ ਜਲਦੀ ਲਵਾ ਦੇਣਾ, ਮੈਨੂੰ ਐਂ ਹੁੰਦਾ ਵੀ ਐਮ ਸੀ ਕੁਛ ਤਾਂ ਛੱਡ ਹੀ ਦੇ, ਹੁਣ ਉਹ ਵਾਲਾ ਸਮਾਂ ਬਚਾ ਲਈਏ, ਆਹ ਵਾਲਾ ਸਮਾਂ ਵੀ ਬਚਾ ਲਈਏ, ਤਾਂ ਅਸੀਂ ਉਹ ਸਮਾਂ ਬਚਾ ਕੇ ਰੀਡਿੰਗਸ ਤੇ ਜਿਹੜੀ ਫਿਲਿੰਗ ਟੈਕਸ ਆ ਉਹਨਾਂ ਤੇ ਯੂਜ਼ ਕਰ ਸਕੀਏ। ਠੀਕ ਹੈ ਜੀ, ਤਾਂ ਇੱਕ ਵਾਰੀ ਤਾਂ ਐਂ ਸਮਝ ਕੇ ਚਲਾਉਣੇ ਪਏ ਸੀਗਾ, ਆਂਸਰ ਆ ਗਿਆ ਜੋ ਕਿ ਸਹੀ ਵੀ ਐਟ ਦਾ ਬਿਗਨਿੰਗ ਸਕਰੂਟਨੀ ਟੂਡੇ ਤੇ ਆਲ ਦੋ। ਚਲੋ ਬਸ ਐਂ ਜਲਦੀ ਜਲਦੀ ਲਾ ਸਕਦੇ ਹਾਂ ਅਗਰ ਕਹਾਣੀਆਂ ਆਉਂਦੀਆਂ ਹੋਣਗੀਆਂ। ਚਲੋ ਨੈਕਸਟ ਚੀਜ਼ ਕੀ ਸੀ ਆਪਣੇ ਕੋਲ, ਰੀਡਿੰਗ ਫਿਲ ਇਨ ਦੀ ਬਲੈਂਕ ਡਰੈਗ ਐਂਡ ਡਰੌਪ ਵਾਲੀ 20 ਮਾਰਕਸ ਵਾਲੀ, ਉਹ ਚੈੱਕ ਕਰੀਏ। ਨੈਕਸਟ ਆ ਗਿਆ ਰੀਡਿੰਗ ਫਿਲ ਇਨ ਦੀ ਬਲੈਂਕਸ। ਅੱਛਾ, ਇਹ ਵਾਲੀਆਂ ਦੇ ਵਿੱਚ ਕੀ ਡਰੈਗ ਮਤਲਬ ਚੱਕ ਕੇ ਰੱਖਣੀ, ਡਰੈਗ ਐਂਡ ਡਰੌਪ। ਇਹ ਕਿਵੇਂ ਸਟੱਕ ਕੈਂਸਲ ਲਗਾਉਣਾ, ਇੱਥੇ ਹੁਣ ਸਿੰਪਲ ਹੀ ਲਗਾ ਸਕਦੇ ਜਿਹਨੂੰ ਸੈਂਸ ਆਉਂਦੀ ਸਮਝ ਆਈ ਜਾਂਦੀ ਹੈ ਵੀ ਸੈਂਟਰ ਸਟੇਜ ਹੈ ਸੋਸ਼ਲ ਦੀ ਮੂਵਮੈਂਟ ਸੁਣ ਕੇ ਐਂਡ ਚੈਲੰਜ ਦੇ ਨਾਲ ਸ਼ੇਕਨ ਕੀਤੀ ਜਾਊਗੀ। ਅਗਰ ਸੈਂਸ ਸਮਝ ਆ ਰਹੀ ਹੈ ਤਾਂ ਵਧੀਆ, ਨਹੀਂ ਤਾਂ ਫਿਰ ਮੇਰੇ ਕੋਲ ਕਹਾਣੀਆਂ ਥੋੜ੍ਹੀਆਂ ਮੋਟੀਆਂ ਬਣੀਆਂ, ਇੰਟਰੈਸਟਾਂ ਬਣੀਆਂ ਹੋਈਆਂ, ਉਹਨਾਂ ਦੇ ਨਾਲ ਮੈਂ ਆਂਸਰ ਲਵਾ ਦਿੰਦਾ ਜੀ, ਅਤੇ ਉਹੀ ਪੇਪਰ ਦੇ ਵਿੱਚ ਵੀ ਆ ਜਾਂਦੀ ਹੈ, ਬਸ ਚੱਲੀਏ ਦਾ ਧੱਕਾ ਜੀ। ਠੀਕ ਹੈ ਜੀ, ਇੰਨਾ ਕੁ ਕੰਮ ਇਹਦੇ ਵਿੱਚ ਇਹ ਹੈ, ਬਾਲਾ ਡੰਗਾਈ 'ਚ ਨਹੀਂ ਜਾਂਦੇ ਕਿਉਂਕਿ ਫਿਰ ਤੁਸੀਂ ਕਲਾਸਿਸ ਜੁਆਇਨ ਕਰੋਗੇ, ਮੈਂ ਡੀਪਲੀ ਸਾਰਾ ਦੱਸ ਸਕੂੰਗਾ। ਨੈਕਸਟ ਹੈਗੇ ਰੀਡਿੰਗ ਰਾਈਟਿੰਗ ਐਂਡ ਰੀਡਿੰਗ ਵਾਲੀਆਂ, ਜਿਹ 'ਚ ਫਿਲਿੰਗ ਦੀ ਬਲੈਂਕਸ 'ਚ ਕੀ ਸਮਝ ਲਓ, ਇਹਦੇ ਵਿੱਚੋਂ ਹੀ ਆਂਸਰ ਮਿਲਣਗੇ। ਜਿਵੇਂ ਕਿ ਵੀ ਇਹਨਾਂ ਨੇ ਕੀ ਆ ਇਕੱਲੇ ਇਕੱਲੇ ਦੇ ਵਿੱਚੋਂ ਆਂਸਰ ਨਿਕਲ ਕੇ ਮਿਲ ਜਾਣਗੇ ਤੁਹਾਨੂੰ, ਵੀ ਪਹਿਲੀ ਦੇ ਵਿੱਚੋਂ ਆਂਸਰ ਕੀ ਆਊਗਾ ਉਹ ਦੇਖ ਲਓ, ਹੈ ਨਾ, ਵੀ ਐਂ ਨਹੀਂ ਥੱਲੋਂ ਚੱਕ ਕੇ ਲਾਉਣੇ ਪੈਣਗੇ, ਇਹਦੇ ਵਿੱਚ ਹੀ ਆਂਸਰ ਪਏ ਹੋਣਗੇ, ਤਾਂ ਉਹਦੇ ਵਿੱਚੋਂ ਆਂਸਰ ਲਗਾਉਣੇ ਆ। ਕੰਮ ਹੈ ਵਾਲਾ ਇਹ ਫਿਰ ਇਹ ਵਧੀਆ ਹੈ, ਦੋਨੇ ਇਹ ਜ਼ਿਆਦਾ ਨੰਬਰ ਦੀਆਂ ਨੇ, ਮੈਂ ਤਾਂ ਕਹੂੰਗਾ ਵੀ ਤੁਸੀਂ ਇਹ ਜ਼ਿਆਦਾ 308 ਨਹੀਂ, ਮੈਂ 308 ਜਿਹੜੀਆਂ ਹੈ ਨਾ ਇਹਦੇ ਵਿੱਚੋਂ ਸਮਝ ਲਓ ਥੋੜ੍ਹੀਆਂ ਜਾਂ, ਬਾਕੀ ਮੇਰੇ ਕੋਲ ਤਕਰੀਬਨ ਜਿਹੜੀਆਂ 500 ਨੇ, ਹੈ ਨਾ 300 ਦੇ ਵਿੱਚੋਂ ਇਹ 'ਚੋਂ ਮੈਂ 100 ਕੁ ਕਰਵਾ ਸਕਦਾ। ਠੀਕ ਹੈ, ਅਤੇ ਹੁਣ ਐਂ ਇੱਕ ਬੰਦਾ ਸਮਝ ਲਓ ਇੱਥੋਂ ਐਂ ਕਰ ਜਾਂਦਾ, ਠੀਕ ਹੈ, ਪਰ ਜਿਹੜੀਆਂ ਮੇਰੇ ਕੋਲ ਟ੍ਰਿਕਾਂ ਹੈਗੀਆਂ ਮਤਲਬ ਬੰਦਾ ਯਾਦ ਰੱਖ ਲੈਂਦਾ ਵੀ ਹਾਂ ਯਾਰ ਉਹ ਆਂਸਰ ਉਵੇਂ ਆਇਆ ਸੀ, ਉਹ ਆਂਸਰ ਉਵੇਂ ਆਇਆ ਸੀ, ਥੋੜ੍ਹਾ ਮੋਟਾ ਨਾ ਯੂਨੀਕ ਤਰੀਕੇ ਨਾਲ ਆਪਾਂ ਕਰਕੇ ਯਾਦ ਕਰਕੇ ਜਾ ਸਕਦੇ ਹਾਂ, ਉਹੀ ਪੇਪਰ ਦੇ ਵਿੱਚ ਆ ਜਾਣਗੇ, ਹੋਰ ਕੀ ਚਾਹੀਦਾ, ਪੇਪਰ ਨਿਕਲਦਾ ਹੋ ਜਾਊਗਾ ਆਪਣਾ। ਚਲੋ ਨੈਕਸਟ ਦੇਖੀਏ ਕੀ ਹੈ, ਨੈਕਸਟ ਲਿਸਨਿੰਗ ਦੇ ਵਿੱਚ ਕੀ ਹੈ, ਲਿਸਨਿੰਗ 'ਚ ਨਾ ਟੋਟਲ 8 ਚੀਜ਼ਾਂ ਹੁੰਦੀਆਂ ਨੇ, 8 ਦੇ ਵਿੱਚੋਂ 4 ਚੀਜ਼ਾਂ ਆਪਾਂ ਕਰਦੇ ਹਾਂ, 4 ਚੀਜ਼ਾਂ ਆਪਾਂ ਨਹੀਂ ਕਰਦੇ, ਜਿਹੜੀ ਕਰਦੇ ਹਾਂ ਮੈਂ ਉਹਨਾਂ ਬਾਰੇ ਡਿਟੇਲ ਦੇਣ ਲੱਗਿਆ, ਬਾਕੀ ਸਾਰੀਆਂ ਇੱਕ ਇੱਕ ਦੋ ਦੋ ਨੰਬਰ ਦੀਆਂ ਨੇ ਤਾਂ ਕਰਕੇ ਡਿਟੇਲ 'ਚ ਨਹੀਂ ਦੱਸ ਰਿਹਾ, ਪੇਪਰ ਤੋਂ ਪਹਿਲਾਂ ਦੱਸ ਦੂੰਗਾ ਤਾਂ ਜੋ ਕਿ ਤੁਸੀਂ ਪੇਪਰ 'ਚ 10 ਅੰਤਰ ਲਗਾ ਸਕੋ, ਪਰ ਉਹ ਇੰਪੋਰਟੈਂਟ ਵਾਲੀਆਂ ਨਹੀਂ ਹੈਗੀਆਂ, ਇਹ ਚੀਜ਼ਾਂ 4 ਹੀ ਇੰਪੋਰਟੈਂਟ ਹੈ, ਇਹਨਾਂ ਦੇ ਨੰਬਰ ਵੀ ਬਹੁਤ ਜ਼ਿਆਦਾ ਨੇ। ਠੀਕ ਹੈ ਜੀ, ਲਿਸਨਿੰਗ ਵਿੱਚ ਫਸਟ ਹੈਗਾ ਸਮਰਾਈਜ਼ ਸਪੋਕਨ ਟੈਕਸਟ, ਇਹ ਆਪਾਂ ਨਾ ਸਮਝ ਲਓ ਵੀ ਹੁਣੇ ਕਰਕੇ ਹਟੇ ਸੀਗੇ ਰੀਟਲ ਲੈਕਚਰ, ਰੀਟਲ ਲੈਕਚਰ ਵਿੱਚ ਕੀ ਇੱਕ ਦਿਨ ਆਪਾਂ ਗਏ ਨਹੀਂ ਹੁੰਦੇ ਕਾਲਜ, ਤਾਂ ਦੂਜੇ ਦਿਨ ਹੈ ਨਾ ਆਪਣਾ ਦੋਸਤ ਦੱਸਦਾ ਸੀਗਾ ਕਿ ਯਾਰ ਅੱਜ ਆਹ ਕੀਤਾ ਸੀ, 40 ਮਿੰਟ ਮੈਂ 40 ਮਿੰਟ ਦਾ ਲੈਕਚਰ 1-2 ਮਿੰਟ ਦਾ ਦੱਸਦਾ, ਸੇਮ 'ਚ ਸੀਗਾ ਕਿ 40 ਸੈਕਿੰਡ ਆਪਾਂ ਨੂੰ ਰਿਕਾਰਡਿੰਗ ਸੁਣਾਈ ਜਾਂਦੀ ਸੀ ਕਿ ਉਹ 'ਚ ਆਪਾਂ ਕੀਵਰਡਸ ਨੋਟ ਕਰਦੇ ਸੀ, ਇੰਗਲਿਸ਼ ਨੋਟ ਕਰਦੇ ਸੀ, ਫਿਰ ਆਪਾਂ ਉਹ ਬੋਲ ਦਿੰਦੇ ਸੀਗੇ। ਇਸ ਵਾਰ ਕੀ ਕਰਨਾ ਆਪਾਂ ਸਮਰਾਈਜ਼ ਸਪੋਕਨ ਟੈਸਟ ਦੇ ਵਿੱਚ ਲਿਖਣਾ ਹੋਊਗਾ, ਉੱਥੇ ਆਪਾਂ ਬੋਲ ਕੇ ਦਿਖਾਇਆ ਸੀ, ਇੱਥੇ ਆਪਾਂ ਲਿਖ ਕੇ ਦਿਖਾਉਣਾ, ਆਪਾਂ ਨੋਟ ਵੀ ਕਰ ਲੈਣੇ, ਕੋਈ ਚੈੱਕ ਕਰ ਲੈਣੇ ਕਿਵੇਂ ਕਿਵੇਂ ਰਿਕਾਰਡਿੰਗ ਸਟਾਰਟ ਹੋਊਗੀ, ਆਪਾਂ ਅੱਖਰ ਨੋਟ ਕਰਨੇ ਆ, ਨੀਚੇ ਅੱਖਰ ਨੋਟ ਕਰ ਲਓ ਇੱਕ ਵਾਰੀ ਕਾਪੀ ਤੇ ਕਰ ਲਓ, ਨਹੀਂ ਤਾਂ Why should we read the Republic? I imagine lots of students ask this question to themselves when they're given it as a set book at the beginning of their university course. But in fact, there are many good reasons to read the Republic. And the first of... ਚਲੋ ਬਸ ਇਸ ਤਰੀਕੇ ਦੇ ਨਾਲ ਆਪਾਂ ਕੀ ਕਰਾਂਗੇ ਅੱਖਰ ਨੋਟ ਕਰਦੇ ਜਾਵਾਂਗੇ, ਤੇ ਉਸ ਤੋਂ ਬਾਅਦ ਜਿਹੜੇ ਅੱਖਰ ਨੋਟ ਕੀਤੇ ਹੋਣਗੇ ਤਾਂ ਆਪਾਂ ਇੱਕ ਸਟਰਕਚਰ ਦੇ ਵਿੱਚ ਜਾਂ ਲਾਈਨਾਂ ਦੇ ਵਿੱਚ ਕਿ ਉਹਨੂੰ ਫਿੱਟ ਕਰ ਦੇਣਾ, ਮੈਂ ਲਾਈਨਾਂ ਦੇ ਦੂੰਗਾ ਉਹਨਾਂ ਨੂੰ ਯਾਦ ਕਰਕੇ ਤੁਸੀਂ ਕੀ ਕਰੋਗੇ ਇਹਦੇ ਵਿੱਚ ਨੀਚੇ ਟਾਈਪ ਕਰ ਦੋਗੇ। ਠੀਕ ਹੈ, ਉਹ ਲਾਈਨਾਂ ਬਸ ਤੁਸੀਂ ਯਾਦ ਕਰਨੀਆਂ ਹੋਣਗੀਆਂ ਤੇ ਫਿੱਟ ਕਰ ਦੇਣੇ, ਬੜਾ ਔਖਾ ਕੰਮ ਨਹੀਂ ਹੈਗਾ। ਠੀਕ ਹੈ ਜੀ, ਨੈਕਸਟ ਦੇਖੀਏ ਕੀ ਸੀਗਾ ਫਿਲ ਇਨ ਦੀ ਬਲੈਂਕਸ, ਇਹ ਕੰਮ ਸੌਖਾ ਹੀ, ਆਪਾਂ ਐਸ ਦੇ ਵਿੱਚ ਜਾਂ ਨੋਰਮਲ ਵੀ ਕਰਦੇ ਰਹਿੰਦੇ ਹਾਂ ਤਾਂ ਉਹੀ ਨਹੀਂ, ਆਪਾਂ ਚੈੱਕ ਵੀ ਕਰ ਲੈਣੇ ਕਿਵੇਂ, ਜਿਵੇਂ ਕਿ ਨੋਟ ਕਰਨ ਦੀ ਟਰਾਈ ਕਰੋ ਸਾਰਾ, ਮੈਂ ਕਦੇ ਪਲੇ ਕਰਦਾ ਦੇਖੋ ਕਿਹੜੇ ਕਿਹੜੇ ਕੀ ਕੀ ਹੋ ਸਕਦੇ, ਟਰਾਈ ਕਰਕੇ ਦੇਖੋ। There are some 250 million cars in America, 250 million cars in the country with just over 300 million people, and most of those vehicles, of course, are gas powered.
This poses a huge challenge given the limited supplies of oil and the growing urgency of the global warming crisis. But there is good news, according to our guests today. And that is, we have the know-how and the technology to build sleek, fast automobiles that don't use gasoline. These vehicles of tomorrow are powered by hydrogen, electricity, biofuels, and digital technology. And they already exist. So what's stopping us from putting them on the roads? Ready. किसी का उन्होंने कदम बोलता पावर्ड स्लीक हाइड्रोजन की अर्जेंसी जिहड़े जिहड़े अक्खर तुहानूं समझ आ रहे हैं उसे लिखते जाओ अच्छा जो ट्राई करो कि जिहड़े भी अक्खर तुहानूं नहीं भी समझ आए तो स्पैलिंग गलत ना पायो सही पायो भी पावर की स्पैलिंग नहीं आती तो ऐ करके ना पायो पावर पावर की स्पैलिंग नहीं आती या होर कुछ पा लो जिवें सेविंग पाता ठीक है सेव पाता भी जिहड़े स्पैलिंग कोई भी अक्खर सही आते तो वह पा दौ तो वो आए भी स्पैलिंग के नंबर ना कटे जाएंगे अपने तो दस ये सौखा ही काम है ठीक है जी नैक्सट की सी अपने को हाईलाइट इन करैक्ट वर्ड्स हूँ चैक कर दें आपका जी कि एक ना अपन पैरा लिखे आऊगा सामने वो ना रिकॉर्डिंग चलूगी रिकॉर्डिंग वाला जोड़ा इंसान होगा वह सही बोलूगा जोड़ा पैरा लिखे आऊगा सामने वो कुछ अक्खर गलत होंगे जोड़े अक्खर गलत हो बंदा सही बोल के जाऊगा उन्होंने टिक लगा देना ਜਿਵੇਂ ਕਿ ਆਪਾਂ ਟਰਾਈ ਵੀ ਕਰਦੇ ਹਾਂ ਧਿਆਨ ਨਾਲ ਸੁਣਿਓ Height is correlated with a lot of things. Up to a certain height, taller people make more money than the vertically challenged, and the taller presidential candidate almost always wins. Now ਅੱਛਾ ਇਹਨੇ ਦੋ ਲਾਈਨਾਂ ਦੇ ਵਿੱਚ ਹੀ ਦੋ ਅੱਖਰ ਗਲਤ ਬੋਲ ਕੇ ਗਿਆ ਮੈਂ ਸਪੀਡ ਸਲੋ ਕਰਦਾ ਇੱਕ ਵਾਰੀ ਸੁਣ ਕੇ ਦੇਖੋ ਦੁਬਾਰਾ ਮੈਨੂੰ ਆ ਦੋ ਲੱਭੇ ਅੱਖਰ Height is correlated with a lot of things. Up to a certain height, taller people make more money than the vertically challenged, and the taller presidential candidate ਸੀ ਕਿ ਉੱਥੇ ਵਰਟੀਕਲੀ ਬੋਲ ਗਿਆ ਇੱਥੇ ਪ੍ਰੈਜ਼ੀਡੈਂਸ਼ੀਅਲ ਹੀ ਬੋਲ ਗਿਆ ਅੱਛਾ ਕੁਛ ਕੁ ਅੱਖਰ ਕੀ ਆ ਉਹ ਜਾਣ ਕੇ ਜਿਵੇਂ ਐਲ ਵਾਈ ਵਾਲੇ ਵਰਟੀਕਲੀ ਕਰਤਾ ਰੈਜੀਡੈਂਸ਼ੀਅਲ ਤੋਂ ਪ੍ਰੈਜ਼ੀਡੈਂਸ਼ੀਅਲ ਕਰਤਾ ਸੇਮ ਟੂ ਸੇਮ ਜੇ ਬੋਲ ਜਾਣਗੇ ਤੁਹਾਨੂੰ ਪਤਾ ਵੀ ਨਾ ਲੱਗੇ ਅਤੇ ਜਿਹਨੂੰ ਲੱਗ ਜੂਗਾ ਉਹ ਆਂਸਰ ਲਗਾ ਦੂਗਾ ਅੱਛਾ ਇਹਦੇ ਵਿੱਚ ਫਾਲਤੂ ਕਿਤੇ ਨਹੀਂ ਆਂਸਰ ਲਗਾਉਣਾ ਟਿੱਕ ਟਿੱਕ ਲਗਾਉਣਾ ਨਹੀਂ ਫਾਲਤੂ ਉਹਦਾ ਨੁਕਸਾਨ ਹੈ ਆਪਾਂ ਨੂੰ ਨੈਗੇਟਿਵ ਮਾਰਕਿੰਗ ਹੈ ਕਿਉਂਕਿ ਜਿਹੜੀ ਚੀਜ਼ਾਂ 'ਤੇ ਨੰਬਰ ਮਿਲੇ ਹੋਣਗੇ ਸਹੀ ਇਹਦੇ ਨਾਲ ਕੈਂਸਲ ਹੋ ਜਾਣਗੇ ਅਗਰ ਫਾਲਤੂ ਲੱਗਿਆ ਮਿਲ ਗਿਆ ਤਾਂ ਟਰਾਈ ਕਰੋ ਜਿੰਨਾ ਤੇ ਸ਼ੱਕ ਹੈ ਉਹਨਾਂ ਦੀ ਟਿੱਕ ਲਗਾਓ ਨਹੀਂ ਲਗਾਉਣ ਦੀ ਲੋੜ ਨਹੀਂ ਆਪਾਂ ਨੂੰ ਠੀਕ ਹੈ ਜੀ ਅੱਛਾ ਹੁਣ ਲਾਸਟ ਪਾਰਟ ਕੀ ਹੈ ਆਪਣੇ ਕੋਲ ਰਾਈਟ ਫਰੋਮ ਡਿਕਟੇਸ਼ਨ ਬਹੁਤ ਹੀ ਇੰਪੋਰਟੈਂਟ ਤਕਰੀਬਨ 46 ਪਤਾ ਨਹੀਂ 45 ਨੰਬਰ ਦਾ ਆਉਂਦਾ ਇਹ ਮਾਰਕਸ ਦੇ ਨੇ ਬਹੁਤ ਹੀ ਇੰਪੋਰਟੈਂਟ ਹੈ ਤਕਰੀਬਨ 3 ਤੋਂ 4 ਆਉਣਗੇ ਇਹ ਪੇਪਰ ਦੇ ਵਿੱਚ ਅਤੇ ਹੋਰ ਇਹਦੇ ਵਿੱਚ ਇੰਪੋਰਟੈਂਟ ਹੈਗੇ ਆ ਅੱਧੇ ਨੰਬਰ ਰਾਈਟਿੰਗ ਦੇ ਵਿੱਚ ਜਾਂਦੇ ਨੇ ਇਹਦੇ ਅੱਧੇ ਲਿਸਨਿੰਗ ਦੇ ਵਿੱਚ ਤਾਂ ਛੱਡਣਾ ਤਾਂ ਆਪਾਂ ਜਮਾਂ ਹੀ ਨਹੀਂ ਆ ਠੀਕ ਹੈ ਜੀ ਚੈੱਕ ਕਰਦੇ ਹਾਂ ਇੱਕ ਲਾਈਨ ਬੋਲਣਗੇ ਇਹ ਰੋਡ ਸ਼ੁੱਡ ਬੀ ਕਲੀਅਰ ਸੋ ਦੈਟ ਟ੍ਰੈਫਿਕ ਕੈਨ ਮੂਵ ਸਮੂਥਲੀ ਇੱਕ ਲਾਈਨ ਬੋਲਦੀ ਇਹਨਾਂ ਨੇ ਉਹ ਹੀ ਆਪਾਂ ਲਾਈਨ ਸੁਣ ਕੇ ਨੀਚੇ ਇੱਕ ਵਾਰੀ ਤਾਂ ਕਾਪੀ ਤੇ ਨੋਟ ਕਰ ਲਿਓ ਆਫਟਰ ਦੈਟ ਇਹਦੇ ਰੋਡ ਸ਼ੁੱਡ ਬੀ ਕਲੀਅਰ ਨੀਚੇ ਖਾਨਾ ਬਣਿਆ ਬਾਕਸ ਬਣਿਆ ਇਹਦੇ ਵਿੱਚ ਆਪਾਂ ਟਾਈਪ ਕਰ ਦੇਣੀ ਹੈ ਠੀਕ ਹੈ ਜੀ ਸੌਖੇ ਜਿਵੇਂ ਕਿ ਆਪਾਂ ਨੋਟ ਵੀ ਕਰੀਏ ਸੁਣ ਕੇ ਦੁਬਾਰਾ Road should be clear so that traffic can move smoothly. ਕੋਈ ਮੈਨੂੰ ਇੰਨਾ ਕਿ ਸੁਣਿਆ ਜਿਵੇਂ ਮੈਂ ਕੋਈ ਪ੍ਰੋਪਰ ਨਹੀਂ ਲਿਖਿਆ ਥੋੜ੍ਹਾ ਨੇੜੇ ਤੇੜੇ ਲਿਖ ਲਿਆ ਰੋਡਸ ਸ਼ੁੱਡ ਬੀ ਇੱਥੇ ਸ਼ੁੱਡ ਸੀਗਾ ਵੀ ਕਲੀਨ ਸੋ ਟ੍ਰੈਫਿਕ ਕੈਨ ਮੂਵ ਸਮੂਥਲੀ ਇੱਥੇ ਆਪਾਂ ਅੰਸਰ ਚੈੱਕ ਕਰ ਲੈਂਦੇ ਰੋਡ ਸ਼ੁੱਡ ਬੀ ਕਲੀਅਰ ਸੋ ਦੈਟ ਟ੍ਰੈਫਿਕ ਕੈਨ ਮੂਵ ਸਮੂਥਲੀ ਹਾਂ ਅੱਛਾ ਜਿਹੜੇ ਜਿਹੜੇ ਅੱਖਰ ਇਹਦੇ ਨਾਲ ਮੈਚ ਹੋ ਗਏ ਉਹਨੇ ਨੰਬਰ ਤਾਂ ਆਪਣੇ ਪੱਕੇ ਆ ਹੈ ਨਾ ਇਹਦੇ 'ਚ ਜੇ ਆਪਾਂ ਕਹਿ ਦਈਏ ਵੀ ਬੀ ਈ ਨਹੀਂ ਸੁਣਿਆ ਕਲੀਨ ਸੋ ਆਪਾਂ ਦੈਟ ਨਹੀਂ ਲਿਖਿਆ ਜਿਵੇਂ ਦੈਟ ਦੇ ਨੰਬਰ ਕੱਟੇ ਗਏ ਬਾਕੀ ਜਿਹੜਾ ਸੋ ਲਿਖਿਆ ਸੀ ਉਹਦੇ ਨੰਬਰ ਮਿਲ ਗਏ ਇਹਦਾ ਫਾਇਦਾ ਇਹੀ ਹੈ ਵੀ ਜਿੰਨੇ ਅੱਖਰ ਸੁਣਗੇ ਉਨੇ ਨੰਬਰ ਪੱਕੇ ਆ ਅੱਛਾ ਸਪੈਲਿੰਗ ਸਹੀ ਪਾਉਣੇ ਆ ਉਹ ਟਰਾਈ ਕਰਿਓ ਕਿ ਸਪੈਲਿੰਗ ਨਾ ਗਲਤ ਹੋਵੇ ਆਪਣਾ ਕੋਈ ਵੀ ਇੱਕ ਵਾਰੀ ਮੈਂ ਕਾਲੀ 'ਚ ਲਿਖਦਾ ਲਿਖਦਾ ਪਾ ਲਿਆ ਉਸ ਤੋਂ ਬਾਅਦ ਮੈਂ ਜਿੰਨਾ ਮੇਰੇ ਕੋਲ ਸਮਾਂ ਬਚੂਗਾ ਮੈਂ ਉਹਨੂੰ ਕੀ ਸੈੱਟ ਕਰਕੇ ਸੋਚ ਕੇ ਫਿਰ ਹੀ ਨੈਕਸਟ ਕਰੂੰਗਾ ਠੀਕ ਹੈ ਜੀ ਇਹ ਤਾਂ ਸੌਖਾ ਹੀ ਕੰਮ ਹੈ ਲਿਸਨਿੰਗ ਦੇ ਵਿੱਚ ਆਹ ਕੰਮ ਵੀ ਹੋ ਗਿਆ ਆਪਣਾ ਲਿਸਨਿੰਗ ਵਿੱਚ ਜਿਹੜੇ ਟੋਟਲ 8 ਚੀਜ਼ਾਂ ਉਹ ਆ ਵਾਲੀਆਂ ਨੇ ਪਹਿਲਾਂ ਆਪਾਂ ਕੀਤਾ ਸਮਰਾਈਜ਼ ਫਿਰ ਫਿਲਿੰਗ ਦੀ ਬਲੈਂਕਸ ਕੀਤਾ ਹਾਈਲਾਈਟ ਇਨਕਰੈਕਟ ਕੀਤਾ ਡਿਕਟੇਸ਼ਨ ਕੀਤਾ ਬਾਕੀ ਸਾਰੇ ਛੱਡਤੇ ਆਪਾਂ ਜਿਵੇਂ ਆਹ 3 ਛੱਡਤੇ ਇੱਕ ਆਹ ਵਾਲਾ ਕੀਤਾ ਨਹੀਂ ਆਪਾਂ ਕਿਉਂਕਿ MCQs ਵਗੈਰਾ ਨਹੀਂ ਹੈ ਨਾ ਇਹ ਤਾਂ ਬਾਹਲੇ ਇੰਪੋਰਟੈਂਟ ਨਹੀਂ ਹੈਗੇ ਤਾਂ ਇਹਨਾਂ 'ਤੇ ਦੁਬਾਰਾ ਜ਼ੋਰ ਵੀ ਨਾ ਦਿਓ ਜਿਹੜੀ ਚੀਜ਼ਾਂ ਇੰਪੋਰਟੈਂਟ ਆ ਉਹ ਕਰਿਓ ਜਿਵੇਂ ਕਿ ਆਹ ਵਾਲੀਆਂ ਚੀਜ਼ਾਂ ਸਮਰਾਈਜ਼ ਸਪੋਕਨ ਟੈਕਸਟ ਤਕਰੀਬਨ ਕੋਈ 25-26 ਨੰਬਰਾਂ ਦਾ ਹੈਗਾ ਜੀ
ਇਹ ਕਿਉਂ ਛੱਡਣਾ ਆਪਾਂ, ਫਿਲਿੰਗ ਦੀ ਬਲੈਂਕਸ ਕੋਈ 16 ਅੰਕ ਨੰਬਰ ਦੇ ਆਉਂਦੇ ਨੇ, ਇਹ ਵੀ ਕਿਉਂ ਛੱਡਣੀ ਆ। ਹਾਈਲਾਈਟ ਇਨ ਕਰੈਕਟ ਵਰਡ ਕੋਈ 10 ਤੋਂ 12 ਨੰਬਰ ਦੇ ਆਉਂਦੇ ਨੇ, ਇਹ ਕਿਉਂ ਛੱਡਣੇ ਆਪਾਂ, ਠੀਕ ਆ। ਰਾਈਟ ਫਰਮ ਡਿਕਟੇਸ਼ਨ ਤਾਂ ਆਉਂਦੀ 45 40 ਨੰਬਰਾਂ ਦੀ ਹੈ, ਜਮੇ ਨਹੀਂ ਛੱਡਣੀ ਹੈ ਤਾਂ। ਹੁਣ ਮੇਨ ਹੁਣ ਜਿਹੜੇ ਕਰਨ ਵਾਲੇ ਕੀ ਚੀਜ਼ਾਂ ਨੇ ਆਪਣੇ ਕੋਲ, ਇੱਕ ਤਾਂ ਹੈਗਾ ਰਾਈਟ ਫਰਮ ਡਿਕਟੇਸ਼ਨ, ਜਮੇ ਨਹੀਂ ਛੱਡਣੀ, ਰੋਜ਼ਾਨਾ ਕਰਨੀ ਕਰਨੀ ਆਪਾਂ, ਠੀਕ ਹੈ। ਜਿਵੇਂ ਕਿ ਆਪਾਂ ਡਾਰਕ ਵੀ ਕਰਦੇ ਇਹਨੂੰ, ਇਹ ਤਾਂ ਕਰਨੀ ਆ। ਹੋਰ ਚੀਜ਼ਾਂ ਇੰਪੋਰਟੈਂਟ ਕਿਵੇਂ ਹੋ ਗਈਆਂ ਆਪਾਂ ਵੀ ਨੋਟ ਕਰ ਲੈਂਦੇ ਹਾਂ। ਰਿਪੀਟ ਸੈਂਟੈਂਸਿਸ, ਰੋਜ਼ਾਨਾ ਕਰੋ, ਜਿੰਨਾ ਹੋ ਸਕਦਾ ਵਧੀਆ ਕਰੋ। ਰਿਪੀਟ ਸੈਂਟੈਂਸਿਸ ਹੋ ਗਏ, ਇੱਕ ਤੇ ਰੀਡਿੰਗਸ ਹੋ ਗਈਆਂ ਜਿਹੜੀਆਂ ਕਿ ਸੀਗੀਆਂ ਰਾਈਟਿੰਗ ਐਂਡ ਰੀਡਿੰਗ ਵਾਲੀਆਂ, ਉਹ ਵਾਲੀਆਂ ਨਿੱਕਾ ਛੱਡਣੀਆਂ ਆਪਾਂ। ਇੱਕ ਰੀਡ ਅਲਾਊਡ ਰੋਜ਼ ਕਰੋ, 45 ਨੰਬਰਾਂ 'ਤੇ ਆਉਂਦੇ ਨੇ, ਠੀਕ ਹੈ। ਅਤੇ ਫਿਰ ਸਮਰਾਈਜ਼ ਓਪਨ ਵਾਲੇ, ਆਹ ਤਾਂ ਜਿਹੜੀਆਂ ਛੱਡਣੀਆਂ ਨਹੀਂ, ਕਿਹੜੀਆਂ ਡਿਕਟੇਸ਼ਨ, ਰਿਪੀਟ ਸੈਂਟੈਂਸ, ਰੀਡਿੰਗ ਐਂਡ ਰਾਈਟਿੰਗ, ਰੀਡ ਅਲਾਊਡ, ਸਮਰਾਈਜ਼, ਸਪੋਕਨ ਟੈਸਟ, ਇਹ ਤਾਂ ਲਿਖਦੇ ਰਹੋ। ਬਾਕੀ ਨੋਰਮਲ ਹਾਂ, ਠੀਕ ਹੈ, ਇੰਪੋਰਟੈਂਟ ਹੈ, ਪਰ ਉਹ ਥੋੜ੍ਹੇ ਥੋੜ੍ਹੇ ਨੰਬਰ ਘੱਟਦੇ ਜਾਂਦੇ, ਇਹਨਾਂ ਦੇ ਨੰਬਰ ਜ਼ਿਆਦਾ ਨੇ, ਤਾਂ ਇਹ ਚੀਜ਼ਾਂ ਤਾਂ ਕਰਨੀਆਂ ਹੀ ਕਰਨੀਆਂ, ਬਾਕੀ ਚੀਜ਼ਾਂ ਵੀ ਕਰਨੀਆਂ, ਪਰ ਐਸੇ ਜਿਵੇਂ ਰੋਜ਼ਾਨਾ ਲਿਖਦੇ ਰਹੋ, ਠੀਕ ਹੈ। ਲਿਸਨਿੰਗ ਦੀ, ਫਿਲਿੰਗ ਦੀ ਬਲੈਂਕਸ ਇੱਕ ਦਿਨ ਕੱਢ ਕੇ ਕਰਦੇ ਰਹੋ, ਅਤੇ ਜਾਂ ਹੋ ਗਏ ਰਿਪੀਟ ਸੈਂਟੈਂਸ ਅਤੇ ਡਿਕਟੇਸ਼ਨ ਛੱਡਣੀਆਂ ਨਹੀਂ, ਰੀਡ ਲਾਊਡ ਵੀ ਨਹੀਂ ਛੱਡਣੀ, ਰੀਡਿੰਗਸ ਵੀ ਨਹੀਂ ਛੱਡਣੀਆਂ, ਸਮਰਾਈ ਸਪੋਕਨ ਟੈਕਸ ਸਮਝੋ, ਇੱਕ ਦਿਨ ਛੱਡ ਕੇ ਕਰ ਲਓ ਭਾਵੇਂ, ਪਰ ਆਹ ਚੀਜ਼ਾਂ ਨੂੰ ਜੇ ਛੱਡ ਕੇ ਜਾਓਗੇ ਤਾਂ ਨੰਬਰ ਬਹੁਤ ਘੱਟ ਜਾਣਗੇ। ਇਹਨਾਂ ਵੱਲ ਫੋਕਸ ਕਰੋ ਚੰਗੀ ਤਰ੍ਹਾਂ। ਕੋਈ ਹੋਰ ਡਾਊਟ ਹੋਇਆ ਤਾਂ ਕਮੈਂਟ ਕਰ ਲਿਓ, ਮੈਂ ਦੱਸ ਦੂੰਗਾ ਤੁਹਾਨੂੰ, ਠੀਕ ਹੈ ਜੀ। ਅਤੇ ਕੋਈ ਵੀ ਸ਼ੱਕ ਹੋਇਆ ਵੀ ਹਾਂ ਕਿ ਪੇਪਰ ਇੱਥੇ ਸਮਝ ਨਹੀਂ ਆ ਰਿਹਾ, ਚੀਜ਼ ਕਿਵੇਂ ਦੱਸੀ ਹੈ, ਇਹਦੇ ਕਿੰਨੇ ਨੰਬਰ ਹੈ, ਉਹ ਮੈਂ ਕਮੈਂਟ ਵਿੱਚ ਦੱਸ ਸਕਦਾ ਹਾਂ। ਵਟਸਐਪ 'ਤੇ ਮੈਨੂੰ ਮੈਸੇਜ ਕਰੋ ਅਗਰ ਤੁਹਾਨੂੰ ਲੱਗਦਾ ਤੁਸੀਂ ਔਨਲਾਈਨ ਕਲਾਸਿਸ ਲੈਣੀਆਂ ਹੋਣ, ਮੈਂ ਡਿਟੇਲ ਨਾਲ ਦੇਖਣ ਲੱਗਿਆ। ਔਨਲਾਈਨ ਆਫਲਾਈਨ ਕਲਾਸਿਸ ਜਿਹੜੀਆਂ ਅਵੇਲੇਬਲ ਹੈਗੀਆਂ ਆਪਣੇ ਕੋਲ, ਔਨਲਾਈਨ ਲਗਾਉਣੀਆਂ, ਬਾਹਰ ਬੈਠੇ ਹੋ, ਕਿਤੇ ਵੀ ਹੋ, ਤੁਸੀਂ ਔਨਲਾਈਨ ਲਗਾ ਸਕਦੇ ਹੋ, ਅਤੇ ਤੁਹਾਨੂੰ ਇਹ ਵੀ ਨਹੀਂ ਹੈਗੀ ਪ੍ਰੋਬਲਮ ਕਿ ਤੁਹਾਨੂੰ ਸਮਝ ਨਹੀਂ ਆਊਗਾ, ਵਧੀਆ ਤਰੀਕੇ ਨਾਲ ਸਮਝ ਆਊਗਾ, ਟੈਨਸ਼ਨ ਨਹੀਂ ਲੈਣੀ ਉਹ ਵਾਲੀ। ਆਫਲਾਈਨ ਕਲਾਸਿਸ ਹੈਗੀਆਂ ਨੇ, ਅਜੀਤ ਰੋਡ ਬਠਿੰਡਾ, ਮੈਂ ਬਠਿੰਡੇ ਦਾ, ਤਾਂ ਆਫਲਾਈਨ ਕਲਾਸਿਸ ਮਿਲ ਜਾਣਗੇ ਤੁਹਾਨੂੰ, ਅਤੇ ਇੱਕ ਫੀਸ ਸਟਰਕਚਰ ਥੋੜ੍ਹੀ ਜਿਹੀ ਹਾਈ ਹੋ ਸਕਦੀ ਹੈ, ਕਿਉਂਕਿ ਮੈਨੂੰ ਐਂ ਵੀ ਮੇਰੇ ਕੋਲ ਰਿਪੀਟਡ ਮਟੀਰੀਅਲ ਬਹੁਤ ਹੈ ਨਾ, ਕਿ ਜਿਹੜਾ ਮੈਂ ਕਰਵਾ ਰਿਹਾ ਉਹ 70% ਤਾਂ ਐਗਜ਼ਾਮ ਦੇ ਵਿੱਚ ਕੀ ਆਪਾਂ ਕਈ ਰਿਪੀਟ ਹੋ ਜਾਂਦਾ, ਕਈ ਵਾਰੀ 100% ਵੀ ਹੋ ਜਾਂਦਾ, ਮੈਨੂੰ 95% ਰਿਪੀਟ ਹੋਇਆ ਸੀਗਾ, ਤਾਂ ਹੋ ਸਕਦਾ ਉਹ ਪੂਰਾ। ਤਾਂ ਟਰਾਈ ਕਰੋ ਕਿ ਤੁਸੀਂ ਜੇ ਅਗਰ ਕਰਨਾ ਚਾਹੁੰਦੇ ਹੋ ਤਾਂ ਕਲਾਸਿਸ ਜੁਆਇਨ ਕਰੋ। ਅੱਛਾ, ਤੁਹਾਨੂੰ ਜੇ ਤਾਂ ਲੱਗਦਾ ਮੈਂ ਅਫੋਰਡ ਕਰ ਲੂੰਗਾ ਤਾਂ ਜ਼ਰੂਰ ਕਰੋ, ਠੀਕ ਹੈ। ਅਤੇ ਇਹਦੇ 'ਚ ਇਹ ਵੀ ਨਹੀਂ ਕਹਿ ਸਕਦਾ ਯਾਰ ਮੈਂ ਤੁਹਾਨੂੰ ਫੀਸ ਛੱਡ ਦੂੰ, ਕਿਉਂਕਿ ਸਾਰਿਆਂ ਨੇ ਬਾਹਰ ਜਾਣਾ, ਪੈਸਾ ਤੁਸੀਂ ਸਾਰਿਆਂ ਨੇ ਵੀ ਲਗਾਉਣਾ ਹੀ ਹੈ, ਫਿਰ ਇਹ 'ਚ ਇਹ ਵੀ ਨਹੀਂ ਯਾਰ ਠੀਕ ਠੀਕ ਲਗਾ ਲਓ, ਉਹ ਕਰ ਲਓ, ਹੈ ਨਾ। ਥੋੜ੍ਹਾ ਜਿਹਾ ਆਪਦੀ ਮੈਨੈਲਿਟੀ, ਹੈ ਨਾ, ਆਪਣਾ ਮੈਂਟੈਲਿਟੀ ਵਧੀਆ ਰੱਖ ਕੇ ਕਰੀਏ ਗੱਲਬਾਤ, ਤਾਂ ਮੈਸੇਜ ਉਹੀ ਕਰ ਜਿਹਨੂੰ ਲੱਗਦਾ ਹੈ ਯਾਰ ਅਸੀਂ ਵਧੀਆ ਕਲਾਸਿਸ ਜੁਆਇਨ ਕਰਨਾ ਚਾਹੁੰਦੇ ਹਾਂ, ਕੁਛ ਨਵਾਂ ਸਿੱਖਣਾ ਚਾਹੁੰਦੇ ਹਾਂ। ਮੇਰੇ ਕੋਲ ਆਪਾਂ ਇੰਗਲਿਸ਼ ਦੀ ਵਕੈਬ ਵੀ ਕਰਾਂਗੇ ਨਾਲ ਨਾਲ, ਗਰਾਮਰ ਦੇ ਰੂਲਸ ਵੈਸੇ ਤਾਂ ਅਪਲਾਈ ਨਹੀਂ ਹੁੰਦੇ ਜ਼ਿਆਦਾ, ਫਿਰ ਵੀ ਮੈਂ ਨਾਲ ਨਾਲ ਗਰਾਮਰ ਸਿਖਾਊਂਗਾ, ਆਪਦੇ ਵੱਲੋਂ ਮੈਂ ਤੁਹਾਨੂੰ ਵਧੀਆ ਪਰਫੈਕਟ ਕਰਕੇ ਭੇਜਣਾ ਚਾਹੂੰਗਾ, ਕਿਉਂਕਿ ਮੈਨੂੰ ਐਂ ਵੀ ਯਾਰ ਕੋਈ ਨਾ ਕੋਈ ਬੰਦਾ ਜਾਂ ਬੰਦਾ ਬਾਹਰ ਜਾਂਦਾ ਜਾ ਕੇ ਰੈਫਰ ਵੀ ਵਧੀਆ ਕਰਦਾ ਉਹ, ਅਤੇ ਨਾਲੇ ਉਹਨੂੰ ਐਂ ਹੁੰਦਾ ਯਾਰ ਚੀਜ਼ ਸਿੱਖੀ ਸੀ ਯਾਦ ਵੀ ਰਹੇ ਜੀ, ਹੈ ਨਾ। ਤਾਂ ਵਧੀਆ ਤਰੀਕੇ ਨਾਲ ਕਰਾਂਗੇ, ਤਾਂ ਅਗਰ ਤੁਹਾਨੂੰ ਲੱਗਦਾ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਵਧੀਆ ਤਰੀਕੇ ਨਾਲ, ਹੈ ਨਾ, ਤੁਸੀਂ ਸਿੱਖਣਾ ਚਾਹੁੰਦੇ ਹੋ ਕੁਛ, ਤਾਂ ਜ਼ਰੂਰ ਟਰਾਈ ਕਰੋ, ਅਤੇ ਨਿਰਾਸ਼ਾ ਨਹੀਂ ਹੋਊਗੀ ਤੁਹਾਨੂੰ, ਤੁਹਾਨੂੰ ਸਮਝ ਆਊਗੀ ਵਧੀਆ ਤਰੀਕੇ ਦੇ ਨਾਲ। ਮੇਰਾ ਵਾਅਦਾ ਹੈ ਕਿ ਤੁਹਾਨੂੰ ਆਇਲਸ ਹੋ ਜਾਏ ਜਾਂ ਪੀਟੀ ਹੋਵੇ ਮੇਰੇ ਕੋਲ ਕਰ ਰਿਹਾ ਵੀ ਬੰਦਾ, ਤਾਂ ਉਹਨੂੰ ਨਜ਼ਾਰੇ ਨਾਲ ਆਊਗਾ, ਵਧੀਆ ਸਮਝ ਵੀ ਆਊਗਾ, ਕਿਉਂਕਿ ਇੱਕ ਤਾਂ ਆਇਲਸ ਦੇ ਵਿੱਚ ਜੇ ਮੇਰੇ ਕੋਲ ਤੁਸੀਂ ਕਰ ਰਹੇ ਹੋ ਰਾਈਟਿੰਗ ਰੀਡਿੰਗ, ਤਾਂ ਵੀ ਤੁਹਾਨੂੰ ਪਤਾ ਲੱਗੂ ਯਾਰ ਹਾਂ ਵੀ ਕੁਛ ਨਵਾਂ ਸਿੱਖਿਆ, ਨੰਬਰ ਆ ਰਹੇ ਨੇ, 7.5 ਕਿਤੇ ਨਹੀਂ ਗਏ ਆਪਣੇ ਉਹਦੇ ਵਿੱਚੋਂ। ਜੇ ਪੀਟੀ ਦੇ ਵਿੱਚ ਕਰ ਰਹੇ ਹਾਂ ਤਾਂ ਸਪੀਕਿੰਗ ਦੇ ਵਿੱਚੋਂ ਅਤੇ ਆਪਣੇ ਰੀਡਿੰਗ ਦੇ ਜਾਂ ਲਿਸਨਿੰਗ ਦੇ ਵਿੱਚੋਂ ਆਰਾਮ ਨਾਲ ਆਪਾਂ ਨੰਬਰ ਖਿੱਚ ਸਕਦੇ ਹਾਂ। ਰਾਈਟਿੰਗ ਦੇ ਵਿੱਚ ਬੰਦਾ ਮਾਰਤਾ ਹੁੰਦਾ ਕਿ ਸਪੈਲਿੰਗ ਗਲਤ ਹੁੰਦੀ ਉਹਦੀ, ਅਗਰ ਤੁਸੀਂ ਸਪੈਲਿੰਗ ਗਲਤ ਨਹੀਂ ਕਰੋਗੇ ਤਾਂ ਆਪਾਂ ਖਿੱਚ ਸਕਦੇ ਹਾਂ ਨੰਬਰ ਵਧੀਆ ਉਹਦੇ 'ਚ ਵੀ। ਤਕਰੀਬਨ ਸਾਰੇ ਇੱਕ ਬੰਦੇ ਦੇ 60+ ਦਾ ਆਪਾਂ ਨੰਬਰ ਖਿੱਚ ਕੇ ਲੈ ਕੇ ਜਾ ਸਕਦੇ ਹਾਂ ਪੀਟੀ ਦੇ ਵਿੱਚੋਂ, ਬਸ ਬੰਦਾ ਥੋੜ੍ਹਾ ਸਾਥ ਦੇਵੇ ਅਤੇ ਬਸ ਬਾਕੀ ਮਹਾਰਾਜ ਦੀ ਕਿਰਪਾ ਹੋ ਜੇ, ਆਪਾਂ ਖਿੱਚ ਸਕਦੇ ਹਾਂ ਕੁਛ। ਚਲੋ ਅੱਜ ਲਈ ਇੰਨਾ ਕੀ, ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਕੁਛ ਨਾ ਕੁਛ ਸਮਝ ਆਇਆ ਹੋਊਗਾ, ਨਹੀਂ ਸਮਝ ਆਇਆ ਦੁਬਾਰਾ ਦੇਖੋ, ਨਹੀਂ ਆਪਣੀ ਹੋਰ ਵੀਡੀਓਜ਼ ਜਿਹੜੀਆਂ ਅਪਲੋਡ ਕੀਤੀਆਂ ਹੋਈਆਂ ਆਪਾਂ ਉਹ ਦੇਖੋ ਤੁਸੀਂ, ਤੁਹਾਨੂੰ ਸਮਝ ਜ਼ਰੂਰ ਆਉਣਗੀਆਂ ਵੀਡੀਓਜ਼। ਇੱਕ ਆਪਾਂ ਜਿਹੜੀਆਂ ਕਿ ਰੀ ਪਲੇਲਿਸਟ ਚੈੱਕ ਕਰ ਲਿਆ ਕਰੋ, ਪਲੇਲਿਸਟ ਵਧੀਆ ਵਧੀਆ ਆਪਾਂ ਮਟੀਰੀਅਲ ਪਾ ਕੇ ਰੱਖਿਆ ਹੋਇਆ, ਜਿਵੇਂ ਕਿ ਰੀਟਾ ਲੈਕਚਰ ਦੀ ਵੀਡੀਓਜ਼ ਪਾਈਆਂ ਹੋਈਆਂ ਅਲੱਗ ਅਲੱਗ, ਹੈ ਨਾ, ਰੋਜ਼ਾਨਾ ਇੱਥੋਂ ਕਰਦੇ ਰਹੋ, ਇੱਕ ਇੱਕ ਵੀਡੀਓ ਵੀ ਕਰਦੇ ਹੋ, ਤਿੰਨ ਤਿੰਨ ਕਰਦੇ ਹੋ ਤਾਂ ਵੀ ਵਧੀਆ, ਇੱਥੋਂ ਆਡੀਓ ਪਾਈ ਹੋਈ ਨਾਲ ਟੈਂਪਲੇਟ ਨਾਲ ਆਂਸਰ ਹੈਗਾ ਇਹਦੇ ਵਿੱਚ, ਛੋਟੀ ਛੋਟੀਆਂ ਇੱਕ ਇੱਕ ਦੋ ਦੋ ਮਿੰਟ ਦੀਆਂ ਹੀ ਪਾ ਕੇ ਰੱਖੀਆਂ ਹੋਈਆਂ, ਟੋਪਿਕ ਅਲੱਗ ਅਲੱਗ ਜਿਹੜੇ ਮੋਸਟ ਵਧੀਆ ਚੱਲਦੇ ਨੇ ਐਗਜ਼ਾਮ 'ਚ ਵੀ ਆਉਂਦੇ ਨੇ ਉਹ ਵਾਲੇ ਪਾ ਕੇ ਰੱਖੇ ਹੋਏ ਆਪਾਂ, ਠੀਕ ਹੈ ਜੀ।
ਫਿਰ ਹੋਰ ਪੀਟੀ ਦੀ ਇੰਟਰੋਡਕਸ਼ਨ ਵੀਡੀਓ ਜਿਹੜੀ ਅੱਜ ਦੇਖ ਵੀ ਰਹੇ ਹੋ ਤੇ ਪਲੱਸ ਜਿਹੜੀ ਕਿ ਹਾ ਸਭ ਤੋਂ ਵੱਧ ਚੱਲੀ ਵੀ ਹੈ ਤਾਂ ਪੰਜਾਬੀ ਦੇ ਵਿੱਚ ਹੈ। ਅਗਰ ਤੁਹਾਨੂੰ ਲੱਗਦਾ ਜਲਦੀ ਸਮਝਣਾ ਚਾਹੁੰਦੇ ਹੋ ਜਾਂ ਕੁਝ ਡਾਊਟ ਹੈ ਕੁਝ ਪਤਾ ਹੀ ਨਹੀਂ ਜਾਂ ਪਹਿਲੀ ਵਾਰੀ ਕਰ ਰਿਹਾ ਕੋਈ ਜਾਣਾ ਉਹਨੂੰ ਸੈਂਡ ਕਰੋ ਉਹਨੂੰ ਸਮਝਾਓ। ਆ ਵੀਡੀਓਸ ਪਾਈਆਂ ਹੋਈਆਂ ਸਿਰਫ ਇੰਟਰੋਡਕਸ਼ਨ ਦੇ ਵਾਸਤੇ, ਇਹਨਾਂ ਨੂੰ ਦੇਖ ਕੇ ਕੰਟੀਨਿਊ ਕਰੋ ਤੁਸੀਂ ਸਾਰਿਆਂ ਨੇ, ਠੀਕ ਹੈ ਜੀ। ਜਿਨ੍ਹਾਂ ਨੇ ਟੈਂਸਿਸ ਸਿੱਖਣੇ ਉਹਨਾਂ ਵਾਸਤੇ ਵੀ ਵੀਡੀਓਸ ਹੈਗੀਆਂ ਆਪਣੇ ਕੋਲ, ਵੋਕੈਬਲਰੀ ਬੇਸਿਕ ਇੰਗਲਿਸ਼ ਹੋ ਗਏ ਜਾਂ ਟੈਂਸਿਸ ਇਕੱਲੇ ਸਿੱਖਣੇ ਆ। ਟੈਂਸਿਸ ਕਦੇ ਵੀ ਸਿੱਖਣੇ ਹੋਣ, ਕਿਸੇ ਨੂੰ ਵੀ ਰਾਇ ਦੇਣੀ ਹੋਵੇ, ਟੈਂਸ ਪਹਿਲਾਂ ਨਾ ਸਿੱਖੋ, ਪਹਿਲਾਂ ਸਿੱਖੋ ਬੇਸਿਕ ਇੰਗਲਿਸ਼ ਨੋਰਮਲ, ਕਿੱਥੋਂ ਮਡਾਲ ਸਟਾਲ ਦੇਣੀ ਹੈ ਨਾ, ਸਟਰਕਚਰ ਸ਼ੁਰੂ ਕਰਕੇ ਫਿਰ ਕਰੋ ਟੈਂਸਿਸ, ਫਿਰ ਨਾਲ ਨਾਲ ਦੇਖੋ ਵੋਕੈਬਲਰੀ, ਫਿਰ ਤੁਸੀਂ ਸ਼ੁਰੂ ਕਰ ਲਓ ਕਿ ਆਇਲਸ ਸ਼ੁਰੂ ਕਰ ਲਓ ਜਾਂ ਪੀਟੀ ਕਰ ਲਓ, ਬਾਕੀ ਗ੍ਰਾਮਰ ਉੱਥੇ ਸਿੱਖ ਸਕਦੇ ਹੋ। ਅਗਰ ਮੇਰੇ ਕੋਲ ਕਰਦੇ ਹੋ, ਮੈਂ ਅਗਰ ਕੁਛ ਸਿੱਧਾ ਆਇਲਸ ਕੋ ਕਰਨਾ ਹੁੰਦਾ ਮੇਰੇ ਕੋਲ, ਮੈਂ ਗ੍ਰਾਮਰ ਵਿੱਚ ਉਹਨੂੰ ਇਨਕਲੂਡ ਕਰਕੇ ਹੌਲੀ ਹੌਲੀ ਸਿਖਾ ਦਿੰਦਾ। ਪੀਟੀ ਕਰ ਦੋ ਤਾਂ ਵੀ ਇਨਕਲੂਡ ਕਰ ਦੂੰਗਾ। ਅਗਰ ਇਕੱਲਾ ਕੋਰਸ ਕਰਨਾ ਬੇਸਿਕ ਇੰਗਲਿਸ਼ ਦਾ ਤਾਂ ਅਲੱਗ ਆਪਾਂ ਵਧੀਆ ਤਰੀਕੇ ਨਾਲ ਕਰਾਵਾਂਗੇ। ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਕਲਾਸਿਸ ਅਵੇਲੇਬਲ ਹੈਗੇ ਬਠਿੰਡਾ ਦੇ ਵਿੱਚ, ਕੰਟੈਕਟ ਕਰੋ। ਅੱਛਾ, ਇੰਸਟਾਗ੍ਰਾਮ 'ਤੇ ਫੋਲੋ ਕਰ ਲਓ, ਨਵੀਂ ਨਵੀਂ ਪੋਸਟ ਤੁਹਾਨੂੰ ਮਿਲਦੀਆਂ ਰਹਿਣਗੀਆਂ। ਆਪਣੀ ਕਮਿਊਨਿਟੀ ਟੈਬ ਦੇ ਵਿੱਚ ਵੀ ਆਪਾਂ ਨਵੀਂ ਨਵੀਂ ਫੋਟੋਸ ਪਾਉਂਦੇ ਹੀ ਰਹਿੰਦੀਆਂ, ਠੀਕ ਹੈ ਜੀ। ਦੇਖਦੇ ਰਹੋ, ਸਮਝਦੇ ਰਹੋ, ਟਰਾਈ ਕਰਦੇ ਰਹੋ, ਅਤੇ ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ। ਦੇਖੋ ਵਧੀਆ ਵਧੀਆ ਤਰੀਕੇ ਦੀਆਂ ਫੋਟੋਆਂ ਆਪਾਂ ਪਾਵਾਂਗੇ, ਤੁਹਾਨੂੰ ਸਮਝ ਵੀ ਆਉਣ। ਸਨੀ, ਰੇਨਿੰਗ, ਸਨੋਇੰਗ ਹੋ ਗਈਆਂ, ਕਲਾਉਡੀ ਹੋ ਗਿਆ, ਸੁਨਾਮੀ, ਆਨੈਸਟ, ਆਈਲੈਂਡ, ਕੁਈ, ਇਹ ਸਾਰੇ ਵਿੱਚ ਕਿਉਂ, ਹੈ ਨਾ, ਸਾਰਿਆਂ 'ਚ ਕਿਵੇਂ ਕਿਵੇਂ ਬੋਲਣਾ ਹੈ, ਕਿਵੇਂ ਸਾਰਾ ਪਤਾ ਲੱਗੂ ਤੁਹਾਨੂੰ। ਟਰਾਈ ਕਰੋ, ਤੁਹਾਨੂੰ ਵਧੀਆ ਲੱਗੂਗਾ ਚੀਜ਼ਾਂ ਸਾਰੀਆਂ। ਓਕੇ, ਬਾਏ ਬਾਏ।